الله الرحمن الرحيم نادى إليا مظهر النجاة كده هو أنا لك عف نواي كلهم من ورمن سيد مسلي بإليا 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 يا رب الحسين عليه السلام بحق الحسين عليه السلام اشف صدر الحسين عليه السلام بظهور الحجة القائم اللهم صل على محمد وآل محمد وعجل فرجهم والأن أعداءهم من الأولين والآخرين يا رسول الله صلى الله عليك يا ولي يا اللهم صل على محمد وآل محمد وعجل فرجهم مجلس آزادی مقبولیت واسطے آواز بلند صلوات بانیان مجلس نے جمیع مرحومین اپنے اپنے مرحومین اور اس علاقے جتنے سادات مومنین عزدار وائزین ذاکرین بانیان ماتمیان شہداء اور بالخصوص پارا چنار دے شہدا انہاں واسطے تھوڑا جیا ٹھڈا سا ضرور کرو اظہار ہمدردی ضرور کرو پتہ تا اسے گھر نوں ہوندا ہے جس گھروں ٹکڑے والے جنازے نکلے اساں انہاں دی مدد واسطے نہیں جا سکدے تے ایتھے بہ کے اظہار ہمدردی تو کر سکدے ہاں نا انہاں شہدا دے درجات دی بلندی واسطے اور انہاں دکھی ماواں تے دکھی بہناں واسطے ਜਿਹੜੀਆਂ ਤ੍ਰੈ ਦਿਹਾੜੇ ਚਾਰ ਦਿਹਾੜੇ ਲਾਸ਼ਾਂ ਦੇ ਕੋਲ ਬੈਠੀਆਂ ਰਹੀਆਂ ਅਤੇ ਕਿਸੇ ਮਾਂ ਨੇ ਪੁੱਤਰ ਦਾ ਨਾਂ ਨਹੀਂ ਚਾਹਿਆ ਕਿਸੇ ਭੈਣ ਭਰਾ ਦਾ ਨਾਂ ਨਹੀਂ ਚਾਹਿਆ ਬੈਠੀਆਂ ਆਦੀਆਂ ਨੇ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ ਅਗਰ ਕੋਈ ਜ਼ਿਕਰ ਕਰੇ ਨਾ ਇਹਨਾਂ ਦਾ ਥੋੜ੍ਹਾ ਜਿਹਾ ਇਜ਼ਹਾਰ ਹਮਦਰਦੀ ਜ਼ਰੂਰ ਕੀਤਾ ਮੈਂ ਇੱਕ ਦਫਾ ਫਿਰ ਆਦਾ ਪਾਰਾ ਚਨਾਰ ਦੇ ਸ਼ੋਹਦਾ ਮਿਲਤ ਜਾਫਰੀਆ ਦੇ ਜਮੀਏ ਸ਼ੋਹਦਾ ਔਰ ਜਿੰਨਾ ਗਰੀਬ ਮੋਮਨਾਂ ਦਾ ਕੋਈ ਫਾਤਿਹਾ ਪੜ੍ਹਨ ਵਾਲਾ ਨਹੀਂ ਉਹਨਾਂ ਸਾਰਿਆਂ ਦੇ ਦਰਜਾਤ ਦੀ ਬੁਲੰਦੀ ਵਾਸਤੇ ਖਲੂਸ ਨਾਲ ਸਲਵਾਰ ਜਿਤਨੇ ਤੁਸੀਂ ਮੌਜੂਦ ਔਰ ਮੋਹਤਰਮ ਸ਼ਰਫਾ ਅਜ਼ਦਾਰ ਆਰਾਮ ਛੋੜ ਕੇ ਪਾਕ ਰਸੂਲ ਦੀ ਦੁਖੀ ਧੀ ਨੂੰ ਪਾਕ ਰਸੂਲ ਦੀ ਜ਼ਖਮੀ ਧੀ ਨੂੰ ਅਜ਼ਦਾਰ ਕਾਫੀ ਹੈ ਤਾਕਤ ਦੇ ਨਿਗਾਹ ਜਿਨ੍ਹਾਂ ਦੇ ਜ਼ਰ ਪੁਰ ਹੋ ਗਏ ਉੱਠ ਕੇ ਚਲੇ ਗਏ ਜਿਹੜੇ ਤਸ਼ਰੀਫ ਫਰਮਾਓ ਅਜ਼ਦਾਰ ਸਾਰੇ ਕਾਫੀ ਹੈ ਕੋਈ ਚਾਰ ਪੰਜ ਬੰਦਿਆਂ ਵਿੱਚੋਂ ਹਾਇਕ ਕੀਤੀ ਬਾਕੀਆਂ ਸ਼ਾਇਦ ਸੁਣਿਆ ਨਹੀਂ ਅਤੇ ਇਨਸ਼ਾਅੱਲਾ ਕਿਸੇ ਦੀ ਧੀ ਦੁਖੀ ਨਾ ਹੋਵੇ ਕੋਈ ਰੋ ਸਕੇ ਨਾ ਰੋ ਸਕੇ ਕੋਈ ਹਾਏ ਕਰੇ ਨਾ ਕਰੇ ਕਿਸੇ ਦਾ ਆਂਸੂ ਤਰੇ ਨਾ ਤਰੇ ਪਤਾ ਉਸੇ ਪਿਓ ਨੂੰ ਆਉਂਦਾ ਜਿਸ ਦੀ ਧੀ ਦੁਖੀ ਹੋਵੇ ਫੌਰੀ ਇੱਕ ਜੁਮਲਾ ਇੱਥੇ ਆਖ ਲੈਣਾ ਅੱਲਾ ਜਾਣੇ ਅੱਠ ਸਵਾਲ ਰਸੂਲੇ ਪਾਕ ਕਬਰੇ 'ਚ ਕਿਤਨੇ ਤੜਪਦੇ ਰਹੇ ਹੁਸੈਨ ਜਿਹੜੇ ਲਈ ਜਨਾਬ ਸਹਾਰਾ ਦੇ ਮਜ਼ਾਰ 'ਤੇ ਐਂ ਕਰਕੇ ਬਿਲਡੋਜ਼ਰ ਚੱਲਦੇ ਪਏ ਹੁਸੈਨ ਅੱਲਾ ਜਾਣੇ ਰਸੂਲੇ ਪਾਕ ਕਿਤਨੇ ਕਬਰੇ 'ਚ ਤੜਪ ਰਹੇ ਹੁਸੈਨ ਸ਼ਾਲਾ ਕਿਸੇ ਪਿਓ ਦੀ ਧੀ ਦੁਖੀ ਨਾ ਹੋਵੇ ਔਰ ਇਹ ਪੈਗਾਮ ਮੇਰਾ ਨਾਲ ਲੈ ਜਾਓ ਕਿ ਖਾਨਦਾਨੇ ਅਹਿਲੇ ਬੈਤ ਦੀ ਆਪਣੀ ਕਿਸਮਤ ਮਜਲਿਸ 'ਚ ਬੈਠੇ ਹੋ ਬਾਹਰ ਖੜ੍ਹੇ ਹੋ ਆਪਣੀ ਗੱਲ ਨਹੀਂ ਕਰਨੀ ਇਹ ਗੱਲ ਜ਼ਰੂਰ ਸੁਣਨੀ ਕਿ ਖਾਨਦਾਨੇ ਅਹਿਲੇ ਬੈਤ ਦੀ ਆਪਣੀ ਕਿਸਮਤ ਇਹਨਾਂ ਦੀ ਹਰ ਧੀ ਦੁਖੀ ਹੈ
ਅੱਖ ਤੋਂ ਮੈਂ ਗਿਣ ਦਿੰਦਾ ਤੂੰ ਅਸਰ ਠੰਡਾ ਸਾਹ ਭਰਿਆ। ਪਾਕ ਰਸੂਲ ਦੀ ਧੀ ਦੁਖੀ ਜਿਤਨੇ ਦਿਹਾੜੇ ਬਾਬੇ ਤੋਂ ਬਾਅਦ ਜੀਂਦੀ ਰਹੀ ਤੜਕਦੀ ਰਹੀ, ਮੁੜ ਕਬਰ 'ਚ ਵੀ ਕਿਸੇ ਆਰਾਮ ਨਾ ਲੈਣ ਦਿੱਤਾ। ਇਮਾਮੇ ਅਲੀ ਅਲੈਹਿ ਸਲਾਮ ਦੀਆਂ ਧੀਆਂ ਦੁਖੀ ਜਿਹੜੀਆਂ 19 ਮਾਹ ਰਮਜ਼ਾਨ ਦੀਆਂ ਕੂਫੇ 'ਚ ਤੜਫਦੀਆਂ ਬੈਠੀਆਂ, ਹਰ ਕੈ ਈਦ ਕੀਤੀ ਉਹ ਬਾਬੇ ਦਾ ਮਾਮਾ ਚਾਹ ਕੇ ਰੋਂਦੀਆਂ ਰਹੀਆਂ। ਫਿਰ ਬਾਬੇ ਤੋਂ ਬਾਅਦ ਬਾਜ਼ਾਰਾਂ ਦਰਬਾਰਾਂ ਅਤੇ ਜ਼ਿੰਦਾਨਾਂ 'ਚ ਰੁਲਦੀਆਂ ਰਹੀਆਂ। ਅਗਲੇ ਦੋ ਜੁਮਲੇ 'ਤੇ ਤੁਹਾਡੀ ਹਾਏ ਨਾ ਨਿਕਲੀ, ਤੁਹਾਡਾ ਆਪਣਾ ਜ਼ਮੀਰ ਪਰੇਸ਼ਾਨ ਹੋ ਸੀ। ਇਮਾਮ ਹਸਨ ਦੀਆਂ ਧੀਆਂ ਦੁਖੀ ਜਿਨ੍ਹਾਂ ਨੂੰ ਜ਼ਿੰਦਗੀ ਭਰ ਬਾਬੇ ਦੇ ਜਨਾਜ਼ੇ 'ਚ ਲੱਗੇ ਹੋਏ ਤੀਰ ਨਾ ਭੁੱਲੇ। ਇਮਾਮ ਹੁਸੈਨ ਦੀਆਂ ਧੀਆਂ 'ਤੇ ਦੁੱਖਾਂ ਦੀ ਆਦ ਮੁੱਕ ਗਈ ਅਤੇ ਸੱਤਵੇਂ ਇਮਾਮ ਦੀਆਂ ਧੀਆਂ ਰੁੱਲ ਗਈਆਂ। ਕੋਈ ਕਿਦਾਈ, ਕੋਈ ਕਿਦਾਈ, ਕੋਈ ਕਿਦਾਈ, ਕੋਈ ਕਿਦਾਈ। ਜਿਹੜੇ ਪਾਕ ਸੈਨ ਉਸ ਉਜੜੇ ਅਤੇ ਲੁੱਟੇ ਘਰ ਦਾ ਪੁਰਸਤ ਦੇ ਮੈਨੂੰ ਤਸੀਫ ਲੈ ਸਾਰੇ ਖਿਆਲਾਤ ਤੋਂ ਬੇਨਿਆਜ਼ ਹੋ ਕੇ ਆਪਣੀ ਆਪਣੀ ਕਬੂਲੀਅਤ ਇਬਾਦਤ ਔਰ ਹਾਜਤ ਰਵਾਈ ਵਾਸਤੇ ਵੀ ਸਲਵਾਤ ਮਾਸ਼ਾਅੱਲਾ ਮੇਰੇ ਤੋਂ ਪਹਿਲੇ ਬਹੁਤ ਹੀ ਆਸਨ ਅੰਦਾਜ਼ ਖਿਤਾਬ ਜਨਾਬ ਨੇ ਸਮਾਪਤ ਫਰਮਾਏ। ਉਹਨਾਂ ਥੋੜ੍ਹੇ ਜਿਹੇ ਵਕਤ 'ਚ ਬਹੁਤ ਕੁਛ ਜਨਾਬ ਤੱਕ ਪਹੁੰਚਾਏ। ਉਹਨਾਂ ਦੇ ਵਾਸਤੇ ਦੁਆ ਹੈ ਖੁਦਾ ਕਰੇ ਜ਼ੋਰੇ ਮੈਂ ਔਰ ਜ਼ਿਆਦਾ ਔਰ ਇਸੇ ਖਤੀਬ ਕੌਮ ਨੂੰ ਨਸੀਬ ਰਹਿਣ, ਔਰ ਤੁਹਾਡੇ ਵਾਸਤੇ ਦੁਆ ਹੈ ਕਿ ਮਾਲਿਕ ਤੁਹਾਨੂੰ ਮੁਹੱਬਤ ਮਵੱਦਤ ਵਿਲਾਇਤ ਅਲੀ ਅਲੈਹਿ ਸਲਾਮ ਦੀ ਨਸੀਬ ਰੱਖੇ। ਮੈਂ ਬਿਲਕੁਲ ਉਹਨਾਂ ਦੀ ਤਕਰੀਰ ਦੇ ਨਾਲ ਆਪਣੀ ਗੁਫ਼ਤਗੂ ਮਰਬੂਤ ਕਰਨਾ ਚਾਹੁੰਦਾ, ਅਗਰਚੇ ਉਹ ਮਿਆਰ ਤਾਂ ਨਾ ਹੋ ਸੀ ਚੁੱਕੋ ਮਿਆਰ ਬੁਲੰਦ ਆਈ, ਮੈਂ ਤਾਲਿਬ ਇਲਮਾਨਾ ਅੰਦਾਜ਼ 'ਚ ਆਪਣੀ ਗੁਫ਼ਤਗੂ ਨੂੰ ਉਹਨਾਂ ਦੇ ਗੁਫ਼ਤਗੂ ਦੇ ਨਾਲ ਮਿਲਾਉਣਾ ਚਾਹੁੰਦਾ। ਆਜ਼ਾਦਾਰੀ ਸਾਡਾ ਮਜ਼ਹਬ ਹੈ। ਪਹਿਲੇ ਤੋਂ ਆਜ਼ਾਦਾਰੀ ਦੀ ਤਾਰੀਫ ਕਿਆ ਹੈ, ਕਿਸੇ ਕਹਿੰਦੇ ਹਾਂ ਆਜ਼ਾਦਾਰੀ? ਆਜ਼ਾਦਾਰੀ ਮਜ਼ਲੂਮ ਦੀ ਹਿਮਾਇਤ ਅਤੇ ਜ਼ਾਲਿਮ ਦੇ ਜ਼ੁਲਮ ਦੇ ਖਿਲਾਫ ਇਹਤਜਾਜ। ਤਾਰੀਫ ਯਾਦ ਕਰ ਲਓ, ਆਜ਼ਾਦਾਰੀ ਕਿਸੇ ਕਹਿੰਦੇ? ਮਜ਼ਲੂਮ ਦੀ ਹਿਮਾਇਤ ਅਤੇ ਜ਼ਾਲਿਮ ਦੇ ਜ਼ੁਲਮ ਦੇ ਖਿਲਾਫ ਇਹਤਜਾਜ। ਤੁਸੀਂ ਅੱਜ ਕਿਉਂ ਜਮਾ ਹੋ? ਜ਼ਾਲਿਮ ਦੇ ਜ਼ੁਲਮ ਦੇ ਖਿਲਾਫ ਇਹਤਜਾਜ ਵਾਸਤੇ ਜਮਾ ਹੋ। ਬਈ ਕਬਰਾਂ ਨੂੰ ਵੀ ਮਾਫ ਨਹੀਂ ਕੀਤਾ ਗਿਆ, ਜ਼ਾਲਿਮ ਦੇ ਜ਼ੁਲਮ ਦੇ ਖਿਲਾਫ ਇਹਤਜਾਜ, ਇਹ ਵੀ ਆਜ਼ਾਦਾਰੀ। ਹੁਣ ਇੱਥੋਂ ਮੇਰੀ ਗੁਫ਼ਤਗੂ ਸ਼ੁਰੂ ਹੈ। ਆਜ਼ਾਦਾਰੀ ਸਾਡਾ ਮਜ਼ਹਬ ਹੈ, ਬਿਲਕੁਲ ਉਹਨਾਂ ਦੀ ਤਕਰੀਰ ਨਾਲ ਤਕਰੀਰ ਮਜ਼ਬੂਤ ਹੋ ਜਾਏਗੀ। ਆਜ਼ਾਦਾਰੀ ਸਾਡਾ ਮਜ਼ਹਬ ਹੈ, ਆਜ਼ਾਦਾਰੀ ਸਾਡੀ ਜ਼ਿੰਦਗੀ ਹੈ। ਤੁਸੀਂ ਸਾਰੇ ਆਖੋ ਬੇਸ਼ੱਕ, ਜਿਹੜੇ ਇਸ ਬੰਦੇ ਨੂੰ ਆਜ਼ਾਦਾਰੀ 'ਤੇ ਯਕੀਨ ਹੈ ਲਫ਼ਜ਼ ਬੇਸ਼ੱਕ ਜ਼ਬਾਨ 'ਤੇ ਜਾਰੀ ਕਰੇ। ਆਜ਼ਾਦਾਰੀ ਸਾਡਾ ਮਜ਼ਹਬ ਹੈ, ਆਜ਼ਾਦਾਰੀ ਸਾਡੀ ਜ਼ਿੰਦਗੀ ਹੈ, ਆਜ਼ਾਦਾਰੀ ਸਾਡੀ ਜਾਨ ਹੈ, ਆਜ਼ਾਦਾਰੀ ਸਾਡੀ ਰੂਹ ਹੈ, ਆਜ਼ਾਦਾਰੀ ਸਾਡਾ ਜ਼ਰੀਆ ਨਿਜਾਤ ਹੈ। ਸਾਰਿਆਂ ਬੇਸ਼ੱਕ ਨਹੀਂ ਆਖਿਆ, ਸਾਰਿਆਂ ਚਿਹਰਿਆਂ 'ਤੇ ਤਬਦੀਲੀ ਨਹੀਂ ਆਈ, ਮੈਂ ਇੱਕ ਦੋ ਫਿਰ ਆਖਣਾ ਚਾਹੁੰਦਾ, ਆਜ਼ਾਦਾਰੀ ਸਾਡਾ ਮਜ਼ਹਬ ਹੈ, ਆਜ਼ਾਦਾਰੀ ਸਾਡੀ ਜ਼ਿੰਦਗੀ ਹੈ, ਆਜ਼ਾਦਾਰੀ ਸਾਡੀ ਜਾਨ ਹੈ, ਆਜ਼ਾਦਾਰੀ ਸਾਡੀ ਰੂਹ ਹੈ, ਆਜ਼ਾਦਾਰੀ ਸਾਡਾ ਜ਼ਰੀਆ ਨਿਜਾਤ ਹੈ। ਦੁਸ਼ਮਣ ਸਾਡਾ ਸਰ ਤਨ ਤੂੰ ਜੁਦਾ ਕਰ ਸਕਦੇ, ਸਾਡੇ ਦਿਲ 'ਚੋਂ ਯਾ ਹੁਸੈਨ ਨਹੀਂ ਕੱਢ ਸਕਦਾ, ਸਾਡਾ ਸਰ ਤਨ ਤੋਂ ਜੁਦਾ ਕਰ ਸਕਦੇ ਲੇਕਿਨ ਸਾਡੇ ਦਿਲ 'ਚੋਂ ਯਾ ਹੁਸੈਨ ਨਹੀਂ ਕੱਢ ਸਕਦਾ। ਸਾਰਾ ਜ਼ਮਾਨਾ ਸੁਣ ਲੈ, ਸਾਡਾ ਇੱਕ ਬੱਚਾ ਵੀ ਬਚ ਗਿਆ ਤੂੰ ਵੀ ਚੌਂਕ 'ਚ ਖਲੋ ਕੇ ਅਕਸ ਯਾ ਹੁਸੈਨ ਯਾ ਹੁਸੈਨ ਕੇ ਅਕਸ ਬੈਕ ਯਾ ਹੁਸੈਨ ਜ਼ੋਰ ਲਗਾਓ ਠਹਿਰਨਾ ਜੀ ਲੱਭੇ ਇੱਕ ਮਿੰਟ
لبیک یا حسین۔ چلو لبیک لبیک آنکھیں تو سارے بندے ساتھ نہیں دیتا، ہن میں تو نکھوینا در اگلا جملہ سن کے تر غور کرے۔ ازداری سے نمجر دشمن سارا سارتن تو جدا کر سکتے، سڑے دلے جو یا حسین نہیں کر سکتا۔ جاؤ گلی گلی گل پہنچاؤ، ساڑے سر ساڑے کل امانت ان امام حسین علیہ السلام دی۔ جیڑا جیڑا بندہ اس مجمع جو اپنے سر نو امانت سمجھے امام حسین علیہ السلام دی، انہوں حسین علیہ السلام دی قسم پانچ دفعہ زور نہ لکھے لبیک یا حسین، زور لگاؤ لبیک یا حسین، لبیک یا حسین، لبیک یا حسین، لبیک یا حسین۔ بڑی مہربانی جی، اس اس لبیک دا اجر تو مدینے چ ہی ملے گا، اس لبیک آکھن دا اجر تو کربلا چ ہی ملے گا، اس لبیک دا اجر تو جناب سیدہ کولو ملے گا، اس لبیک دا اجر تو جناب مسافر شام کولو ملے گا۔ جس جس نے جتنی عقیدت نال لبیک آکھے اس دا اجر محفوظ ہے۔ پھر سنو، ساڈے سر ساڈے کول امانت امام حسین علیہ السلام دی، اور بالکل جناب بالکل اس رستے تے میں بھی گفتگو جاری رکھی بیٹھا، ساڈے سر امانت امام حسین علیہ السلام دی، اور اساں سر موڈیاں تے سر موڈیاں تے چائی اسے واسطے ودیاں کہ چوکھٹے امام حسین تے قربان ہو جاؤں۔ سارے سن لو، اور جس نے گل سمجھ آئی وہ پکا لو کہ بستر تے ایڑیاں رگڑ رگڑ کے مر جان نالوں چنگا نہیں کہ بندہ چوکھٹے امام حسین تے قربان ہو جائے۔ عزداری ساڈا مذہب، اسے واسطے میں بربلا اتنے مجمع جاکھنا چاہنا، اور اسے اسی موقع تے دکھی موقع تے آکھنا چاہنا، ہوں نہ میں کوئی تن توجہ آکھ سکتا کیونکہ میری اتنی کوئی شخصیت نہیں ہے، پہلی شخصیت بڑی آئی جناب نے بڑے توجہ نال انہوں نے خطاب سماعت فرمایا، جناب زر پور ہو گئے اٹھ کے چلے گئے۔ جڑے تشریف فرماؤ تو نال گزارش کرنا چاہنا کہ ساڈا مذہب اتنا محقق ہے، ساڈا مذہب اتنا مدلل ہے، ساڈا مذہب اتنا مضبوط ہے، ہوں آکھو الحمد للہ۔ سارے بندے جن اپنے مذہب تے یقین ہوئے الحمد للہ ضرور آکھے، دل دی گہرائی جو الحمد للہ کہ اللہ دا شکر ادا کرے۔ ساڈا مذہب اتنا محقق ہے، ساڈا مذہب اتنا مدلل ہے، ساڈا مذہب اتنا مضبوط ہے، ساڈا مذہب اتنا محکم ہے، سر اپنے مذہب اتنا ناز ہے۔ یہ جملے دہرا کے پھر اگلا جملہ آخنا جانا، ساڈا مذہب اتنا محکم ہے، ساڈا مذہب اتنا مصدقہ ہے، ساڈا مذہب اتنا مدلل ہے، ساڈا مذہب اتنا مضبوط ہے، ساڈا مذہب اتنا قرآن و عقل دے عین مطابق ہے۔ سنو، سن اپنے مذہب اتنا ناز ہے، سن اپنے مذہب اتنا فخر ہے کہ اس اپنا مذہب سولی تے بھی نہیں چھپایا۔ تجا ساتھ نہ دیتا تو ضمیر پریشان ہوئے گا، اسا اپنا مذہب سولی تے بھی نہیں چھپایا، اسا اپنا مذہب تختہ دار تے بھی نہیں چھپایا، ساڈیاں زباناں کٹ گئیں تے مذہب نہیں چھپایا، ساڈیاں گردناں کٹ گئیں تے مذہب نہیں چھپایا، ساتھوں وطن چھٹ گئے تے مذہب نہیں چھپایا۔ او گل سنو، تساں دھماکے کیتے بمب مارے اسا مذہب نہیں چھپایا، تساں جلوس تے حملہ کیتا اسا مذہب نہیں چھپایا، تساں گولیاں ماریاں تے اسا مذہب نہیں چھپایا، تساں اج دی گل کردے ہو اسا یزید دے سامنے مذہب نہیں چھپایا۔ بھئی ہن موضوع میرا اس رستے جا رہا ہے کہ مذہب نہیں چھپایا، توجہ آکھ آکھن والی حیثیت نہیں کہ توجہ آکھاں، مذہب نہیں چھپایا، سبانہ کٹ گیا مذہب نہیں چھپایا، گردنا کٹ گیا مذہب نہیں چھپایا، وطن چھٹ گئے تو مذہب نہیں چھپایا،
ਇਹਨਾਂ ਬੰਬਰ ਐਸਾ ਮਜ਼ਹਬ ਨਹੀਂ ਛੁਪਾਇਆ। ਅਸਾਂ ਤੁਸਾਂ ਅੱਜ ਦੀ ਗੱਲ ਕਰਦੇ ਹੋ, ਅਸਾਂ ਯਜ਼ੀਦ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਇਬਨ ਜ਼ਿਆਦ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਵਲੀਦ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਹਸ਼ਾਮ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਮਨਸੂਰੇ ਦਵਾਨਗੀ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ। ਤੁਹਾਡੇ ਚਿਹਰੇ 'ਤੇ ਰੌਣਕ ਨਹੀਂ ਆ ਰਹੀ, ਮੈਂ ਮੁੱਢੋ ਸ਼ੁਰੂ ਕਰਦਾ, ਅਸਾਂ ਯਜ਼ੀਦ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਇਬਨ ਜ਼ਿਆਦ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਜਨਾਬ ਵਲੀਦ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਹਸ਼ਾਮ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਮਨਸੂਰੇ ਦਵਾਨਗੀ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਹਾਰੂਨ ਮਾਮੂਨ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਮੁਤਸਿਮ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਮੁਤਵੱਕਲ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਜਿਸ ਜ਼ਵਾਰਾਂ ਦੇ ਹੱਥ ਕੱਟੇ ਅਸਾਂ ਉਹਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਜਿਸ ਮਜ਼ਾਰਾਂ 'ਤੇ ਹੱਲ ਚਲਾਏ ਅਸਾਂ ਉਹਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਮੋਤਸ ਅਤੇ ਮੋਤਮਿਦ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਹਜਾਜ ਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਜਿਸ 1,20,000 ਸ਼ੀਆ ਕਤਲ ਕੀਤਾ ਅਸਾਂ ਉਹਦੇ ਸਾਹਮਣੇ ਮਜ਼ਹਬ ਨਹੀਂ ਛੁਪਾਇਆ, ਅਸਾਂ ਅਮਵੀ ਅੱਬਾਸੀ ਦੌਰੇ 'ਚ ਮਜ਼ਹਬ ਨਹੀਂ ਛੁਪਾਇਆ। ਔਰ ਗੱਲ ਸੁਣੋ, ਅਸਾਂ ਮਜ਼ਹਬ ਨਹੀਂ ਛੁਪਾਇਆ, ਅਸਾਂ ਆਪਣਾ ਅਸ਼ਹਾਦੋ ਅੰਨਾ ਅਮੀਰ ਅਲ ਮੋਮਿਨੀਨਾ ਇਮਾਮ ਅਲ ਮੁਤਕੀਨਾ ਵਕਾਤਿਲ ਅਲ ਮੁਸ਼ਰਕੀਨਾ। ਤੁਹਾਡੀ ਜ਼ਬਾਨ ਹਲਦੀ ਨਜ਼ਰ ਆ ਇਸ ਜੁਮਲੇ 'ਤੇ, ਆਪਣੇ ਦਿਲ ਲਈ ਜ਼ਰੂਰ ਪੜ੍ਹਨਾ, ਅਸਾਂ ਆਪਣਾ ਅਸ਼ਹਾਦੋ ਅੰਨਾ ਅਮੀਰ ਅਲ ਮੋਮਿਨੀਨਾ ਵ ਇਮਾਮ ਅਲ ਮੁਤਕੀਨਾ ਵਕਾਤਿਲ ਅਲ ਮੁਸ਼ਰਕੀਨਾ ਅਲੀਯਨ ਵਲੀਉੱਲਾ ਵਸੀਉ ਰਸੂਲਿਲਾ ਹੈ ਵ ਖਲੀਫਤਹੂ ਬਿਲਾ ਫਸਲ ਨਹੀਂ ਛੁਪਾਇਆ। ਜਿਸ ਅੱਗੇ ਛੁਪਾਇਆ ਉਸ 'ਤੇ ਵੀ ਲਾਨਤ ਕਰਦੇ ਹਾਂ, ਜਿਹੜਾ ਹੁਣ ਛੁਪਾਇਆ ਉਸ 'ਤੇ ਵੀ ਲਾਨਤ ਕਰਦੇ। ਪਹਿਲੇ ਤੁਹਾਡੇ ਚਿਹਰੇ ਪੜਾਂ, ਫਿਰ ਅਗਲੀ ਗੱਲ ਕਰਸਾਂ ਜੀ। ਅਸਾਂ ਆਪਣਾ ਅਸ਼ਹਾਦੋ ਅੰਨਾ ਅਲੀਉੱਲਾ ਨਹੀਂ ਛੁਪਾਇਆ। ਬਹੁਤ ਬੜਾ ਮਜਮਾ ਮੇਰੇ ਸਾਹਮਣੇ ਆਏ, ਇਤਜਾਜ 'ਤੇ ਹੋ, ਆਏ ਦੁੱਖ 'ਤੇ ਹੋ, ਆਏ ਗਮ 'ਤੇ ਹੋ। ਇਸ ਜੁਮਲੇ 'ਤੇ ਤੁਹਾਡੇ ਹਰ ਬੰਦੇ ਦੀ ਕੋਲੋਂ 5 ਵਾਰੀ ਮੈਂ ਆਖਣਾ, ਅੱਧਾ ਲਫ਼ਜ਼ ਮੈਂ ਆਖਣਾ, ਅੱਧਾ ਤੁਸੀਂ ਆਖਣਾ। ਜ਼ਿਹਨੀ ਫਿਕਰੀ ਸ਼ੌਰੀ ਤਾਕਤਾਂ ਜਮ੍ਹਾਂ ਕਰ ਲਓ, ਨਾਲ ਮੁਹੱਬਤ ਅਤੇ ਮੁਹੱਬਤ ਦੀ ਤਾਕਤ ਮਿਲਾਓ। ਮੇਰੀ ਹੈਸੀਅਤ ਕੁਛ ਨਹੀਂ, ਆਪਣੀ ਹੈਸੀਅਤ ਸਾਹਮਣੇ ਰੱਖਣਾ। ਅਸਾਂ ਆਪਣਾ ਹਈਆ ਅਲਾ, ਜ਼ੋਰ ਲਾਓ 5 ਵਾਰੀ ਆਖਣਾ, ਹਈਆ ਅਲਾ। ਜਿਹੜੇ ਉਹ ਖੜੇ ਹੋ ਤੁਸੀਂ ਵੀ ਹਈਆ ਅਲਾ, ਜਿਹੜੇ ਦੂਰ ਬੈਠੇ ਹੋ ਹਈਆ ਅਲਾ, ਇਹ ਜਿਹੜੇ ਸਾਹਮਣੇ ਬੈਠੇ ਹੋ ਹਈਆ ਅਲਾ। ਅਸਾਂ ਆਪਣਾ ਹਈਆ ਅਲਾ ਖੈਰ ਨਿਮਲ ਨਹੀਂ ਛੁਪਾਇਆ, ਅਸਾਂ ਆਪਣਾ ਅਸ਼ਹਾਦੋ ਅੰਨਾ ਅਲੀਉੱਲਾ ਨਹੀਂ ਛੁਪਾਇਆ, ਅਲੀ ਜਾ ਅਸਾਂ ਹਈਆ ਅਲਾ ਖੈਰ ਨਿਮਲ ਨਹੀਂ ਛੁਪਾਇਆ, ਅਸਾਂ ਆਪਣੀ ਅਜ਼ਾਨ ਨਹੀਂ ਛੁਪਾਈ, ਅਸਾਂ ਆਪਣੀ ਮਸਜਿਦ ਨਹੀਂ ਛੁਪਾਈ, ਅਸਾਂ ਆਪਣਾ ਇਮਾਮ ਬਰਗਾਹ ਨਹੀਂ ਛੁਪਾਇਆ, ਅਸਾਂ ਆਪਣੀ ਅਜ਼ਾਦਾਰੀ ਨਹੀਂ ਛੁਪਾਈ, ਅਸਾਂ ਆਪਣੀ ਮਜਲਿਸ ਨਹੀਂ ਛੁਪਾਈ, ਅਸਾਂ ਆਪਣਾ ਮਾਤਮ ਨਹੀਂ ਛੁਪਾਇਆ, ਅਸਾਂ ਆਪਣਾ ਜਲੂਸ ਨਹੀਂ ਛੁਪਾਇਆ, ਅਸਾਂ ਯਾ ਹੁਸੈਨ ਦੀਆਂ ਸਦਾਵਾਂ ਨਹੀਂ ਛੁਪਾਈਆਂ, ਜੇ ਤੁਸਾਂ ਮੱਠੇ ਤਾਂ ਮੈਂ ਵੀ ਮੱਠਾ, ਅਸਾਂ ਅਜ਼ਾਦਾਰੀ ਨਹੀਂ ਛੁਪਾਈ, ਅਸਾਂ ਆਪਣੀ ਮਜਲਿਸ ਨਹੀਂ ਛੁਪਾਈ, ਅਸਾਂ ਆਪਣਾ ਮਾਤਮ ਨਹੀਂ ਛੁਪਾਇਆ, ਅਸਾਂ ਆਪਣਾ ਜਲੂਸ ਨਹੀਂ ਛੁਪਾਇਆ, ਅਸਾਂ ਯਾ ਹੁਸੈਨ ਦੀਆਂ ਸਦਾਵਾਂ ਨਹੀਂ ਛੁਪਾਈਆਂ, ਅਸਾਂ ਆਪਣੀ ਜ਼ੰਜੀਰ ਜ਼ਰੀ ਨਹੀਂ ਛੁਪਾਈ, ਅਸਾਂ ਬਜ਼ਾਰੇ ਜਾਣਾ ਨਹੀਂ ਛੁਪਾਇਆ। ਗੱਲ ਸਮਝਣਾ, ਅਸਾਂ ਸ਼ਬੀਏ ਜ਼ੁਲਜਨਾ ਨਹੀਂ ਛੁਪਾਈ, ਅਸਾਂ ਤਾਜ਼ੀਆ ਨਹੀਂ ਛੁਪਾਇਆ। ਅਗਲਾ ਜੁਮਲਾ ਹੀ ਐਸਾ ਫਿਜ਼ਾ ਮਿਸਰ ਜੰਨਤ ਹੋ ਜਾਏਗੀ, ਅਸਾਂ ਸੋਹਣਾ ਮੌਲਾ ਗਾਜ਼ੀ ਦਾ ਆਲਮ ਨਹੀਂ ਛੁਪਾਇਆ। ਅਸਾਂ ਸੋਹਣਾ ਮੌਲਾ ਗਾਜ਼ੀ ਓ ਭਾਈ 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 ਵੇਖ ਲਓ ਸਾਹਿਬਾਨ ਪਹਿਲੇ ਲੈਣ ਦੇਣ, ਤੁਸੀਂ ਵੇਖ ਲਓ, ਅਸਾਂ ਸੋਹਣਾ ਮੌਲਾ ਗਾਜ਼ੀ ਅੱਬਾਸ ਦਾ ਆਲਮ ਨਹੀਂ ਛੁਪਾਇਆ। ਸਾਡਾ ਦਿਲ ਕਰਦਾ 500 ਫੁੱਟ ਉੱਚਾ ਲਾਈਏ,
ਲਹਿਰਾਉਂਦਾ ਰਹੇ, ਐਨ ਕਰਕੇ ਲਹਿਰਾਉਂਦਾ ਰਹੇ, ਐਨ ਕਰਕੇ ਲਹਿਰਾਉਂਦਾ ਰਹੇ, ਐਨ ਕਰਕੇ ਲਹਿਰਾਉਂਦਾ ਰਹੇ। ਜਿਹੜਾ ਮੂਮੈਂਟ ਗੁਜ਼ਰੇ ਉਹ ਠਰਦਾ ਰਹੇ, ਜਿਹੜਾ ਦੁਸ਼ਮਣ ਗੁਜ਼ਰੇ ਉਹ ਸੜਦਾ ਰਹੇ। ਸਾਡਾ ਦਿਲ ਕਰਦਾ 500 ਫੁੱਟ ਵਿੱਚ ਆਲਮ ਲਾਈਏ। ਅਸਾਂ ਸੋਹਣਾ ਮੌਲਾ ਗਾਜ਼ੀ ਅੱਬਾਸ ਆਲਮ ਨਹੀਂ ਛੁਪਾਇਆ, ਅਸਾਂ ਸੋਹਣਾ ਮੌਲਾ ਗਾਜ਼ੀ ਦਾ ਆਲਮ ਨਹੀਂ ਛੁਪਾਇਆ। ਲੈ ਗੱਲ ਸੁਣੋ, ਅਗਲੀ ਗੱਲ ਨਾ ਕਰਾਂ ਨਾ ਜਨਾਬ, ਤਾਂ ਉਹ ਮੇਰੀ ਤਕਰੀਰ ਮੁਕੰਮਲ ਨਹੀਂ। ਤਕਰੀਰ ਕਿਹੜੀ ਅਸਾਂ ਦੀਆਂ ਜੀ ਗੱਲਾਂ ਮੈਂ ਕਰਦਾ ਕਿ ਅਸਾਂ ਤਾਂ ਆਪਣੇ ਮਜ਼ਹਬ ਤੇਰੇ ਕਾਇਮ। ਛੋਟੇ ਬੱਚੋ ਤੁਸੀਂ ਗੱਲ ਯਾਦ ਰੱਖਣੀ, ਅਸਾਂ ਤਾਂ ਮਜ਼ਹਬ ਤੇਰੇ ਕਾਇਮ, ਜ਼ੁਲਮ ਬਰਦਾਸ਼ਤ ਕੀਤੇ ਤਾਂ ਮਜ਼ਹਬ ਤੇ ਕਾਇਮ, ਲਾਸ਼ਾਂ ਚਾਹੀਏ ਤਾਂ ਮਜ਼ਹਬ ਤੇ ਕਾਇਮ, ਜ਼ਬਾਨਾਂ ਕੱਟੀਆਂ ਤਾਂ ਮਜ਼ਹਬ ਤੇ ਕਾਇਮ, ਅਸਾਂ ਤਾਂ ਆਪਣੇ ਮਜ਼ਹਬ ਤੇਰੇ ਕਾਇਮ, ਅਸਾਂ ਮਜ਼ਹਬ ਤੇਰੇ ਮਜ਼ਬੂਤ, ਅਸਾਂ ਮਜ਼ਹਬ ਤੇਰੇ ਮੁਹਕਮ, ਅਸਾਂ ਹਕੂਮਤਾਂ ਦੇ ਜ਼ੁਲਮ ਬਰਦਾਸ਼ਤ ਕੀਤੇ ਤਾਂ ਮਜ਼ਹਬ ਤੇ ਕਾਇਮ, ਅਸਾਂ ਮਜ਼ਹਬ ਤੇਰੇ ਪੱਕੇ। ਇਤਨੀ ਗੱਲ ਜ਼ਰੂਰ ਕਰੇ, ਅਸਾਂ ਇਤਨੇ ਸ਼ਰਫਾਂ ਨਾਲ ਮਿਲਾ ਕੇ ਸਨ, ਕੱਢ ਕੇ ਵੀ ਖਾਓ, ਕਿੱਥੇ ਗਏ ਹੋ ਜ਼ਾਲਿਮ। ਇਤਨੀ ਗੱਲ ਮੈਂ ਜ਼ਰੂਰ ਕਰੇ ਸਾਂ, ਜਿਹੜਾ ਤਾਈਦ ਕਰੇਗਾ ਉਹਦਾ ਅਜਰ ਮਹਫੂਜ਼ ਹੈ। ਸਨ ਕੱਢ ਕੇ ਵੀ ਖਾਓ, ਕਿੱਥੇ ਗਏ ਹੋ ਸਾਲਿਮ, ਸਾਲਿਮ ਕਿੱਥੇ ਗਏ, ਮਾਸੂਮੀਨ ਨੂੰ ਜ਼ਹਿਰ ਦੇਣ ਵਾਲੇ ਕਿੱਥੇ ਗਏ, ਸਰਦਾਰ ਤੇ ਜ਼ੁਲਮ ਕਰਨ ਵਾਲੇ ਕਿੱਥੇ ਗਏ, ਮੁਹਿੱਬਾਂ ਨੇ ਅਹਿਲੇ ਬੈਤ ਤੇ ਤਸ਼ੱਦਦ ਕਰਨ ਵਾਲੇ ਕਿੱਥੇ ਗਏ। ਖੁਦਾ ਦੀ ਕਸਮ, ਮੈਂ ਨਾ ਚਾਹਣੀ ਝਿਜਕ ਨਹੀਂ ਹੈ, ਸਨ ਯਸੀਦ ਦਾ ਨਿਸ਼ਾਨ ਵਿਖਾਓ, ਇਬਨੇ ਮੁਲਜ਼ਮ ਦਾ ਨਿਸ਼ਾਨ ਵਿਖਾਓ, ਸਰ ਇਬਨੇ ਜ਼ਿਆਦ ਦਾ ਨਿਸ਼ਾਨ ਵਿਖਾਓ, ਸਨ ਸ਼ਿਮਰ ਦਾ ਨਿਸ਼ਾਨ ਵਿਖਾਓ, ਸਨ ਸਨਾਮ ਦਾ ਨਿਸ਼ਾਨ ਵਿਖਾਓ, ਮਨਸੂਰ ਸਨ ਜਨਾਬ ਜਨਾਬ ਹੋਲੀ ਦਾ ਨਿਸ਼ਾਨ ਵਿਖਾਓ, ਬਾਈ ਦੀ ਅੱਖ ਖੁੱਲਿਆ ਸਨ ਯਸੀਦ ਦਾ ਨਿਸ਼ਾਨ ਵਿਖਾਓ, ਇਬਨੇ ਜ਼ਿਆਦ ਦਾ ਨਿਸ਼ਾਨ ਵਿਖਾਓ, ਇਬਨੇ ਮੁਲਜ਼ਮ ਦਾ ਨਿਸ਼ਾਨ ਵਿਖਾਓ, ਸਨ ਵਲੀਦ ਦਾ ਨਿਸ਼ਾਨ ਵਿਖਾਓ, ਸਨ ਸ਼ਾਮ ਦਾ ਨਿਸ਼ਾਨ ਵਿਖਾਓ, ਮਨਸੂਰ ਦਵਾਨਕੀ ਦਾ ਨਿਸ਼ਾਨ ਵਿਖਾਓ, ਹਾਰੂਨ ਮਾਮੂਨ ਦਾ ਨਿਸ਼ਾਨ ਵਿਖਾਓ, ਮੁਤਸਿਮ ਦਾ ਨਿਸ਼ਾਨ ਵਿਖਾਓ, ਮੁਤਵੱਕਿਲ ਦਾ ਨਿਸ਼ਾਨ ਵਿਖਾਓ, ਗੱਲ ਸਮਝਣਾ, ਔਰ ਮੋਤਿਸ ਦਾ ਨਿਸ਼ਾਨ ਵਿਖਾਓ, ਮੋਤਮਿਦ ਦਾ ਨਿਸ਼ਾਨ ਵਿਖਾਓ, ਹਜਾਜ ਦਾ ਨਿਸ਼ਾਨ ਵਿਖਾਓ, ਜਿਸ ਮਜ਼ਾਰਾਤ ਤੇ ਹਲ ਚਲਾਏ ਉਹਦੇ ਸਾਹਮਣੇ ਨਿਸ਼ਾਨਾਂ ਦਾ ਨਿਸ਼ਾਨ ਵਿਖਾਓ। ਉਹ ਜ਼ਾਲਿਮ ਗਏ, ਉਹ ਜਾਬਿਰ ਗਏ, ਮਰਨ ਵਾਲੇ ਗਏ, ਸਦਾਤ ਜ਼ੁਲਮ ਕਰਨ ਵਾਲੇ ਗਏ, ਮਾਸੂਮੀ ਨੂੰ ਜ਼ਹਿਰ ਦੇਣ ਵਾਲੇ ਗਏ, ਉਹਨਾਂ ਦਾ ਨਾਂ ਕੋਈ ਨਹੀਂ ਦੱਸਦਾ, ਉਹਨਾਂ ਦਾ ਘਰ ਕੋਈ ਨਹੀਂ ਦੱਸਦਾ, ਓਏ ਹੱਦ ਮੁੱਕ ਗਈ ਉਹਨਾਂ ਦੀ, ਕਬਰ ਕੋਈ ਨਹੀਂ ਦੱਸਦਾ। ਆਓ ਸਾਰੇ ਪੜ੍ਹ ਲਓ, ਇਮਾਮ ਹੁਸੈਨ ਕੱਲ ਵੀ ਜ਼ਿੰਦਾਬਾਦ ਥੇ, ਅਬ ਵੀ ਜ਼ਿੰਦਾਬਾਦ ਹੈ, ਕਿਆਮਤ ਤੱਕ ਜ਼ਿੰਦਾਬਾਦ ਰਹੇਗੇ। ਕਰਬਲਾ ਕਰਬਲਾ ਜ਼ੋਰ ਲਗਾ ਕੇ, ਕਰਬਲਾ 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 ਮਦਬ ਨਹੀਂ ਛੁਪਾਇਆ। ਗੱਲ ਯਾਦ ਹੈ, ਗੱਲ ਯਾਦ ਹੈ ਜੀ, ਬੇਟਾ ਤੂੰ ਪਰੇਸ਼ਾਨ ਹੈ ਕਿ ਗੱਲ ਸੁਣੀ ਮੇਰੀ, ਮੈਂ ਪੜ੍ਹੀ, ਮਜ਼ਹਬ ਨਹੀਂ ਛੁਪਾਇਆ, ਮਜ਼ਹਬ ਤੇ ਕਾਇਮ ਹੈ। 1955 ਵਿੱਚ ਲਾਹੌਰ ਵਿੱਚ ਹੋਇਆ ਹੀ ਹੁਸੈਨ ਡੇ, ਉਸਲੇ ਮੁਸਲਮਾਨ ਰਲ ਰਾਂਦੇ ਆ, ਇੱਕ ਦੋ ਨਾਲ ਪਿਆਰ ਆਈ, ਜਿਵੇਂ ਬਕੌਲ ਨਕਵੀ ਸਾਹਿਬ ਦੇ ਹਾਲੇ ਉਹ ਬੇਵਕੂਫ ਕੋਈ ਨਾ ਆਏ। ਉਸਲੇ ਮੁਸਲਮਾਨ ਰਲ ਰਾਂਦੇ ਰਲ ਰਾਂਦੇ ਆ, ਇੱਕ ਦੋ ਦੇ ਤਰਾਮ ਆਈ, ਜਿਸ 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 ਨੂੰ
ਮਾਂ ਭੈਣ ਬੀਵੀ ਤੇ ਬੇਟੀ ਦੀ ਤਮੀਜ਼ ਆਈ, ਉਹ ਸਾਰੇ ਉੱਥੇ ਇਕੱਠੇ ਹਨ। ਅੰਗਰੇਜ਼ਾਂ ਦਾ ਤਾਂ ਲਫ਼ਜ਼ ਬਦਲ ਲੈਣਾ, ਇਹ ਭਈਆ ਮੁਤਵਜੇ ਨਹੀਂ ਹੈ, ਸਾਦੇ ਜੇ ਬੰਦੇ ਦੀ ਗੱਲ ਸੁਣ ਲੈਣੀ ਚਾਹੀਦੀ। ਉਹ ਮੁਸਲਮਾਨ ਗੱਲ ਸੁਣ, ਅਗਰ ਤੈਨ ਘਰ ਗਿਆ, ਅਗਰ ਜਿਸ ਵਕਤ ਤੂੰ ਆਪਣੇ ਘਰ 'ਚ ਆਏ, ਜਿਸ ਵਕਤ ਮੁਸਲਮਾਨ ਤੂੰ ਆਪਣੇ ਘਰ 'ਚ ਆਏ, 73 ਫਿਰਕਿਆਂ ਦਾ ਕੋਈ ਮੁਸਲਮਾਨ ਜਿਸ ਵਕਤ ਤੂੰ ਆਪਣੇ ਘਰ 'ਚ ਆਏ, ਬਰੇਲਵੀ ਦਿਓਬੰਦੀ ਅਹਿਲ ਹਦੀਸ 73 ਫਿਰਕਿਆਂ ਦਾ ਕੋਈ ਮੁਸਲਮਾਨ ਜਿਸ ਵਕਤ ਤੂੰ ਆਪਣੇ ਘਰ 'ਚ ਆਏ, ਔਰ ਤੈਨ ਮਾਂ ਭੈਣ ਬੀਵੀ ਤੇ ਬੇਟੀ ਦੀ ਅਗਰ ਤਮੀਜ਼ ਹੋ ਜਾਏ, ਮੁੜ ਜੇ ਖੂਨ ਸਾਫ਼ ਹੈ ਤੇ ਇਮਾਮ ਹੁਸੈਨ ਦਾ ਸ਼ੁਕਰੀਆ ਅਦਾ ਕਰ। ਉਸਲੇ ਮੁਸਲਮਾਨ ਰਲ ਰਹਿੰਦੇ ਆ। ਹੁਸੈਨ ਡੇ, ਸ਼ੌਮੁਲ ਹੁਸੈਨ, ਗਾਲਬਨ 1955 ਚ, ਉਹਦੇ ਵਿੱਚ ਮਜਮਾ ਹੱਦੇ ਨਿਗਾਹ, ਸ਼ੀਆ ਨਹੀਂ, ਇਹ ਬਰੇਲਵੀ, ਇਹ ਦਿਓਬੰਦੀ, ਇਹ ਹਦੀਸ, ਇਹ ਸ਼ੀਆ, ਉਹ ਹੱਦੇ ਨਿਗਾਹ ਮਜਮਾ। ਜਿਤਨੀ ਲੰਮੀ ਮੈਂ ਉਹ ਕੀਤੀ, ਤੁਸੀਂ ਉਤਨਾ ਲੁਤਫ ਨਹੀਂ ਲਿਆ। ਹੱਦੇ ਨਿਗਾਹ ਮਜਮਾ ਤੇ ਜਿੰਨਾ ਤਕਰੀਰਾਂ ਕਰਨੀਆਂ, ਉਹ ਕੋਈ ਅਮਾਮੇ ਵਾਲਾ, ਕੋਈ ਪੱਗ ਵਾਲਾ, ਕੋਈ ਕੁੱਲੇ ਵਾਲਾ, ਕੋਈ ਟੋਪੀ ਵਾਲਾ, ਕੋਈ ਐਡੀ ਦਾੜੀ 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 ਵਾਲਾ, ਕਈ ਸਾਫ ਵੀ। ਔਰ ਮੌਜੂ ਆਈ ਇਮਾਮ ਹੁਸੈਨ ਅਲੈਹਿ ਸਲਾਮ, ਮੌਜੂ ਕੀ ਆਈ ਨਾ ਚਾਹੋ, ਸਿਰਫ ਇਮਾਮ ਹੁਸੈਨ ਨੇ, ਇਮਾਮ ਹੁਸੈਨ ਅਲੈਹਿ ਸਲਾਮ ਜੀ ਵੀ ਮੈਂ ਆਖਾਂ, ਮੌਜੂ ਇਮਾਮ ਹੁਸੈਨ ਅਲੈਹਿ ਸਲਾਮ ਆਈ। ਜਿਸ ਫਿਰਕੇ ਦਾ, ਜਿਸ ਮਕਤਬ ਫਿਕਰ ਦਾ, ਜਿਸ ਫਿਰਕੇ ਨਾਲ ਤਲਕ ਇਸ, ਜੇ ਮਾਈਕ ਤੇ ਆਏਗਾ ਨਾ, ਹੁਸੈਨੀਅਤ ਦੇ ਬਾਗ ਦੀ ਸੈਰ ਕਰਕੇ ਵਿੱਚੋਂ ਚੁਣ ਚੁਣ ਕੇ ਫੁੱਲ ਮਜਮੇ ਦੀ ਖਿਦਮਤ ਪੇਸ਼ ਕਰੇਗਾ, ਤੇ ਐ ਹੁਸੈਨੀਅਤ ਦੀ ਬਹਾਰ ਪੇ ਨਜ਼ਰ ਆਉਂਦੀ ਹੈ ਹਰ ਚਿਹਰੇ ਤੋਂ, ਹਰ ਚਿਹਰੇ ਤੋਂ ਹੁਸੈਨੀਅਤ ਦੀ ਬਹਾਰ ਨਜ਼ਰ ਆ ਰਹੀ ਆਈ। ਤੁਹਾਡੇ ਸਾਰਿਆਂ ਦੇ ਚਿਹਰੇ ਦੀ ਇਤਨੀ ਨਹੀਂ ਹੈ, ਬਹਾਰ, ਜੋਸ਼, ਫੁੱਲਾ, ਜਜ਼ਬਾ। ਉਹਦੇ ਵਿੱਚ ਮੌਲਾਨਾ ਕੌਸਰ ਨਿਆ ਸੀ, ਬਰੇਲਵੀ ਮਸਲਕ ਦੇ ਬੜੇ ਜਲੀਲੁਲ ਕਦਰ ਖਤੀਬ ਹਨ, ਆਪਣੇ ਦੌਰੇ 'ਚ ਵਜ਼ੀਰ ਵੀ ਹਨ, ਜ਼ੁਲਫਕਾਰ ਅਲੀ ਭੁੱਟੋ ਦੇ ਸਾਥੀ ਹਨ, ਅਤੇ ਜਲੀਲੁਲ ਕਦਰ ਖਤੀਬ ਆਈ। ਉਸ ਮਜਮਾ ਡਿੱਠਾ ਹੱਦੇ ਨਿਖਾ, ਫਿਰਕੇ ਵੇਖੇ ਸਾਰੇ, ਅਤੇ ਹਰ ਚਿਹਰੇ 'ਤੇ ਹੁਸੈਨੀਅਤ ਦੀ ਬਹਾਰ ਡਿੱਠੀ ਸੀ। ਐਂ ਚਿਹਰੇ ਖਿਲੇ ਖਿਲੇ, ਐਂ ਮਤਲਬ ਹਰ ਕਹਿੰਦਾ ਹਾਂ ਠਰਦੇ, ਅਤੇ ਐਂ ਚਿਹਰੇ ਖਿਲੇ ਖਿਲੇ। ਉਸ ਆਪਣੇ ਅੰਦਾਜ਼ 'ਚ ਇੱਕ ਜੁਮਲਾ ਉਸ ਹਜ਼ਾਰਾਂ ਦੇ ਮਜਮੇ 'ਚ ਆਖਿਆ, ਜਿਹੜਾ ਮੈਂ ਉਸੇ ਅੰਦਾਜ਼ 'ਚ ਤੁਹਾਨੂੰ ਸੁਣਾਊਗਾ, ਜਿਹੜੇ ਅੱਜ ਅਸੀਂ ਇਤਜਾਜੀ ਮਜਲਿਸ 'ਤੇ ਆਇਓ। ਮੇਰੇ ਬਾਅਦ ਬੇਟਾ ਪੜ੍ਹਨਾ, ਕਿਸੇ ਨੇ ਇਦਿਆ ਤਾਂ ਵੇਖ ਸੋ ਤਾਂ ਆਪਣਾ ਹਾਜ਼ਰ ਸਾਇਆ ਕਰੇ ਸੋ। ਕੌਸਰ ਨਿਆ ਸੀ, ਹੱਦੇ ਨਿਗਾਹ ਮਜਮਾ, ਮੌਸੂ ਇਮਾਮ ਹੁਸੈਨ ਅਲੈਹਿ ਸਲਾਮ। ਕੌਸਰ ਨਿਆ ਜੀ ਆਖਿਆ, ਮੈਂ ਕਹਿਤਾ ਹੂੰ ਇਸਲਾਮ ਔਰ ਮੁਸਲਮਾਨੋਂ ਕੋ ਸ਼ੁਕਰੀਆ ਅਦਾ ਕਰਨਾ ਚਾਹੀਏ ਜਨਾਬੀ ਅਲੀ ਅਲੈਹਿ ਸਲਾਮ ਕਾ, ਜਿਨ੍ਹਾਂ ਨੇ ਇਮਾਮ ਹੁਸੈਨ ਅਲੈਹਿ ਸਲਾਮ ਜੈਸਾ ਬੇਟਾ ਇਸਲਾਮ ਕੋ ਦਿਆ। ਇੱਕ ਵਾਰੀ ਮੈਂ ਨਾ ਖੋਨ ਵੱਲ ਪੜ, ਬਾਬਾ ਜੀ ਤੂੰ ਆਖਿਆ ਕੌਸਰ ਨੇ ਜਾ ਕੇ, ਮੈਂ ਕਹਿਤਾ ਹੂੰ
اسلام اور مسلمانوں کو شکریہ ادا کرنا چاہیے جناب علی علیہ السلام کا جنہوں نے امام حسین علیہ السلام جیسا بیٹا اسلام کو دیا۔ ماشاءاللہ مرحبا داد سبحان اللہ حد موقع گئی سنگوری فضا مثل جنت۔ انہاں دے بعد واری آئی حافظ کفیت حسین آل اللہ مقام و شیعہ خطیب دی، سر تے سفید ماما سادی جی شیروانی سادے جے کپڑے انجے مسکراندے ہوئے، اس لئے اے رواج تا ہائی کوئی نہ بہیک پڑھ کے ہٹے تے ادھے باہر نکل جان، یہ رواج اس لئے کوئی نہ، یہ ہن پہ گیا ہن پہ گیا، بہیک دی گل سنی تے پچھلے چھوڑے تے کیا ٹھیک ہے اس لئے رواج نہ کوسنے تقریب تو بعد میں مجمع اٹھے ہوئے نا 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 بندے نال بندہ حافظ صاحب مائک تے آنگے جلسہ تو نظر آ گیا جی ہزارہ دا مجمع اے سارے دے بیٹھے حافظ صاحب مائک تے آگے نہ پڑھیا خطبہ نہ پڑھی آیت نہ کٹ نہ پڑھیا خطبہ نہ پڑھی آیت نہ نعرہ تکبیر نہ نعرہ رسالت تے نہ نعرہ حیدری مسکران دے مائک تے آکے حافظ صاحب نے آکڑا شروع کیتا واہ واہ کیا کہنے سبحان اللہ واہ واہ کیا کہنے سبحان اللہ تو چپ بیٹھ رہے ہیں جتنے میری حافظ آمہ کیا ہی میں آکھنا ہے واہ واہ کیا کہنے سبحان اللہ واہ واہ کیا کہنے وہ جناب تو سمی حیران ہوئے ہو وہ حیران بھی تے پریشان بھی اتنا مجمع بھئی کوثر نیازی تو بات تقریر تے حافظ صاحب جیہا جلیل القدر خطیب نہ پڑھے نے خطبہ نہ پڑھی نے آیت نہ پڑھی نے حدیث نہ کوئی نعرہ کھلیا دن واہ واہ کیا کہنے سبحان اللہ ادنا ہیک کم ہو گیا ہیک کڑا بھئی حافظ صاحب نے مجمع دی نبس دے ہاتھ رکھ لیا بندہ اس ہزاراں دے مجمع جو کوئی نہ ہی جڑا ذہنی طور تے خرازر ہویا تو آڈے جو حالے بھی کئی بیٹھے ہیں من چیرہ نظر آ کئی حالے بھی اپنی موجج بیٹھے ہیں بندہ کوئی نہ جڑا خرازر حافظ صاحب نبس دے ہاتھ رکھ لیا ہن جڑے حافظ صاحب گل کی دے سنو اور پھر میرے جملے دی تائید ہو جائے کہ اساں مذہب نہیں چھپایا اسم مذہب حافظ صاحب نے کہا واہ واہ کیا کہنے سبحان اللہ بھئی بہت اچھا کہا ہے کوثر نیازی نے کہ اسلام اور مسلمانوں کو شکریہ ادا کرنا چاہیے جناب علی علیہ السلام کا جنہوں نے امام حسین علیہ السلام جیسا بیٹا اسلام کو دیا اور میں کفیت حسین کہتا ہوں اسلام اور مسلمانوں کو شکریہ ادا کرنا چاہیے حضرت ابو طالب کا جنہوں نے جناب علی جیسا بیٹا اسلام کو دیا۔ علی مولا علی مولا بسم اللہ جی حافظ صاحب کیا واہ واہ کیا کہنے سبحان اللہ آؤ جی واہ واہ کیا کہنے سبحان اللہ حافظ صاحب کیا واہ واہ کیا کہنے سبحان اللہ بہت اچھا کہا ہے کوثر نیازی نے کہ اسلام اور مسلمانوں کو شکریہ ادا کرنا چاہیے جناب علی علیہ السلام کا جنہوں نے امام حسین علیہ السلام جیسا بیٹا اسلام کو دیا اور میں کفیت حسین کہتا ہوں اسلام اور مسلمانوں کو شکریہ ادا کرنا چاہیے حضرت ابو طالب کا جنہوں نے جناب علی جیسا بیٹا اسلام کو دیا۔ کعبے میں کعبے کا رکھا برم حافظ
زباں پہ یہ ہے داستان یا علی، تیرے آنے سے کعبے پہ سجدہ ہوا، خود خدا پہ ہوا مہربان یا تیرے القاب سے بن گئی ناد علی، لالو مر جان تیری زبان یا علی، مولا تیری یہ عظمت پہ یہاں کیسے ہو، لا مکان کا تو ہے رازدار یا علی۔ ਮੈਂ ਜਮੀ ਅਜ਼ਾਦਾਰਾਂ ਨੂੰ ਸਲਾਮ ਕਰਦਾ ਜਿਹੜੇ ਇਸ ਬਹੁਤ ਬੜੇ ਦੁੱਖ 'ਤੇ ਇਕੱਠੇ ਹੋਏ। ਇਹ ਜਿਹੜੇ ਪੰਜ ਜੰਨਤ ਉਲ ਬਕੀਏ 'ਚ ਦਫਨ ਹਨ, ਜਿਨ੍ਹਾਂ ਦੇ ਇਤਜਾਜ ਵਾਸਤੇ, ਜਿਨ੍ਹਾਂ ਦੇ ਦੁੱਖ 'ਚ ਸ਼ਰੀਕ ਹੋਣ ਵਾਸਤੇ ਤੁਸੀਂ ਆਇਓ, ਚਾਹੇ ਇੱਥੇ ਬੈਠੇ ਹੋ ਚਾਹੇ ਖੜ੍ਹੇ ਹੋ, ਇਹਨਾਂ ਪੰਜਾਂ ਦਾ ਦੇ ਪੰਜ ਦੁੱਖ ਮੁਸ਼ਤਰਕ ਹਨ। ਕਾਗਜ਼ ਹੋਵੇ ਤਾਂ ਲਿਖ ਲਓ, ਮੈਂ ਤਾਂ ਜ਼ਿਹਨ 'ਚ ਪਾ ਲਓ, ਅਗਰ ਆਂਸੂ ਆ ਜਾਏ ਤਾਂ ਬਿਸਮਿਲ੍ਲਾ। ਬਾਬਾ ਜੀ ਜੰਨਤ ਉਲ ਬਕੀ ਜਿਹੜੇ ਪੰਜ ਦਫਨ ਹਨ, ਇਹਨਾਂ ਦੇ ਪੰਜ ਦੁੱਖ ਮੁਸ਼ਤਰਕ ਹਨ। ਮੈਂ ਪੰਜ ਪੰਜਾਂ ਦੇ ਰਹਿਣਾ, ਤੁਸੀਂ ਪੁੱਛੋ ਤਾਂ ਮੈਂ ਦੱਸੇ ਸਾਂ। ਇਹਨਾਂ ਪੰਜਾਂ ਦੇ ਪੰਜ ਦੁੱਖ ਮੁਸ਼ਤਰਕ ਹਨ। ਪਹਿਲੇ ਸੋਚੋ ਕਿ ਹਨ ਕੌਣ ਕੌਣ? ਜਨਾਬ ਸੈਯਦ ਸਲਾਮ ਉੱਲਾ ਲਿਆ, ਜਨਾਬ ਹਸਨ ਅਲੈ ਸਲਾਮ, ਜਨਾਬ ਜ਼ੈਨ ਉਲ ਅਬਦੀਨ ਅਲੈ ਸਲਾਮ, ਇਮਾਮ ਮੁਹੰਮਦ ਬਾਕਿਰ ਅਲੈ ਸਲਾਮ, ਇਮਾਮ ਜਾਫਰ ਸਾਦਿਕ ਅਲੈ ਸਲਾਮ। ਠੀਕ ਹੈ, ਨਾ ਚਾਹਿਆ ਤਾਂ ਸੋਹਣਾ ਚਾਹਿਆ, ਜਿਵੇਂ ਮੈਂ ਚਾਹਿਆ ਇੰਨਾ ਚਾਹਿਆ। ਇਹਨਾਂ ਦੇ ਪੰਜ ਦੁੱਖ ਮੁਸ਼ਤਰਕ ਹਨ। ਜਿਹੜੇ ਖੜ੍ਹੇ ਹੋ ਬੈਠੇ ਹੋ, ਇਹ ਗੱਲ ਤੁਸੀਂ ਨਾਲ ਲੈ ਗਏ ਨਾ, ਤਾਂ ਮੈਂ ਹੱਕ ਅਦਾ ਕਰ ਲਿਆ, ਤੁਹਾਨੂੰ ਵੀ ਆਏ ਦਾ ਹੱਕ ਮਿਲ ਜਾਏਗਾ। ਕਿਹੜੇ ਕਿਹੜੇ ਪੰਜ ਦੁੱਖ ਮੁਸ਼ਤਰਕ ਹਨ? ਪਹਿਲਾਂ ਇਹਨਾਂ ਦਾ ਦੁੱਖ ਮੁਸ਼ਤਰਕ ਹੈ, ਇਹਨਾਂ ਪੰਜਾਂ 'ਤੇ ਆਪਣੇ ਸ਼ਹਿਰ 'ਚ ਜ਼ੁਲਮ ਦੇ ਪਹਾੜ ਤਰੁੱਟੇ, ਆਪਣੇ ਸ਼ਹਿਰ 'ਚ, ਆਪਣੇ ਘਰ 'ਚ, ਆਪਣੇ ਮਦੀਨੇ 'ਚ, ਇਹਨਾਂ ਪੰਜਾਂ 'ਤੇ ਆਪਣੇ ਮਦੀਨੇ 'ਚ ਜ਼ੁਲਮ ਦੇ ਪਹਾੜ ਤਰੁੱਟੇ। ਬੀਬੀ ਦਾ ਪਾਸਾ ਜ਼ਖਮੀ ਹੋਇਆ ਤਾਂ ਮਦੀਨੇ, ਬੀਬੀ ਦੀਆਂ ਪਸਲੀਆਂ ਤਰੁੱਟੀਆਂ ਤੋਂ ਮਦੀਨੇ, ਬੀਬੀ ਦੇ ਹੱਥ 'ਤੇ ਤਾਜ਼ੀਆਨਾ ਲੱਗਾ ਤੋਂ ਮਦੀਨੇ, ਇਮਾਮ ਹਸਨ ਅਲੈ ਸਲਾਮ ਦੇ ਜਨਾਜ਼ੇ 'ਤੇ ਤੀਰ ਲੱਗੇ ਤੋਂ ਮਦੀਨੇ, ਇਮਾਮ ਜ਼ੈਨ ਉਲ ਅਬਦੀਨ ਅਲੈ ਸਲਾਮ ਨੂੰ ਜ਼ਹਿਰ ਮਿਲਿਆ ਤੋਂ ਮਦੀਨੇ, ਇਮਾਮ ਮੁਹੰਮਦ ਬਾਕਰ ਅਲੈ ਸਲਾਮ ਨੂੰ ਜ਼ਹਿਰ ਮਿਲਿਆ ਤੋਂ ਮਦੀਨੇ, ਇਮਾਮ ਜਾਫਰ ਸਾਦਿਕ ਅਲੈ ਸਲਾਮ ਨੂੰ ਜ਼ਹਿਰ ਮਿਲਿਆ ਤੋਂ ਮਦੀਨੇ। ਇਹਨਾਂ ਪੰਜਾਂ 'ਤੇ ਜ਼ੁਲਮ ਦੇ ਪਹਾੜ ਤਰੁੱਟੇ ਨੇ ਆਪਣੇ ਸ਼ਹਿਰ 'ਚ। ਇਹ ਇਹਨਾਂ ਦੀ ਪਹਿਲੀ ਮੁਸ਼ਤਰਕ ਦੁੱਖ ਹੈ। ਦੂਸਰਾ, ਇਹਨਾਂ ਪੰਜਾਂ ਦੇ ਮਜ਼ਾਰ 'ਤੇ ਬਿਲਡੋਜ਼ਰ ਫਿਰ ਗਏ। ਗੱਲ ਸੁਣੋ, ਇਸ ਜੁਮਲੇ 'ਤੇ ਤੁਹਾਨੂੰ ਮਾਤਮ ਕਰਨਾ ਚਾਹੀਦਾ। ਸਾਡੀ ਕਬਰ 'ਤੇ ਕੋਈ ਵੱਟਾ ਜਾਂ ਸੱਟੇ, ਸਾਡੀ ਕਬਰ 'ਤੇ ਕੋਈ ਵੱਟਾ ਜਾਂ ਸੱਟੇ ਅਤੇ ਅਸਾਂ ਬਰਦਾਸ਼ਤ ਨਹੀਂ ਕਰਦੇ, ਅਤੇ ਯੌਮੇ ਇਨਹਿਦਾਮ ਜੰਨਤ ਉਲ ਬਕੀ ਮਨਾਵਣ ਆਇਓ, ਅਤੇ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਪੰਜਾਂ ਦੇ ਮਜ਼ਾਰਾਤ 'ਤੇ ਬਿਲਡੋਜ਼ਰ ਫਿਰ ਗਿਆ, ਤਾਂ ਤੁਹਾਡਾ ਤਾਂ ਹੱਕ ਬਣਦਾ ਹੀ ਮਾਤਮ ਕਰਨਾ। ਤੁਸੀਂ ਹਾਏ ਥੋੜ੍ਹਿਆਂ ਬੰਦਿਆਂ ਕੀਤੀ। ਪਹਿਲਾ ਦੁੱਖ ਕੀ ਹੈ ਜੀ? ਇਹਨਾਂ 'ਤੇ ਜ਼ੁਲਮ ਹੋਇਆ ਤਾਂ ਆਪਣੇ ਸ਼ਹਿਰ 'ਚ। ਦੂਆ ਦੁੱਖ ਮੁਸ਼ਤਰਕ ਕੀ ਹੈ ਜੀ? ਇਹਨਾਂ ਪੰਜਾਂ ਦੀਆਂ ਕਬਰਾਂ 'ਤੇ ਬਿਲਡੋਜ਼ਰ ਫਿਰ ਗਏ, ਮਿਸਮਾਰ ਹੋ ਗਈਆਂ। ਤ੍ਰੀਆ ਦੁੱਖ ਦੱਸਾਂ, ਜਿਹੜਾ ਬੰਦਾ ਮੁਤਵੱਜੇ ਬੈਠਾ ਹੋਇਆ ਆਏ ਨਿਕਲ ਹੋਏ ਸੀ, ਤ੍ਰੀਆ ਦੁੱਖ ਇਹਨਾਂ ਦਾ ਇਹ ਸੱਜ ਹੈ, ਪਰ ਇਹਨਾਂ ਪੰਜਾਂ ਦੀ ਕਬਰ 'ਤੇ ਛਾਂ ਕੋਈ ਨਹੀਂ।
ਜਿੰਨਾ ਹਾਇ ਕੀਤੀ ਨੇ ਤੁਸਾਂ ਜੰਨਤ ਅਲ ਬਕੀ ਚ ਦੁਆ ਲਈ ਹੈ। ਇਹਨਾਂ ਪੰਜਾਂ ਦੀ ਕਬਰ ਤੇ ਬੱਚੋ ਛਾਂ ਕੋਈ ਨਹੀਂ। ਚੌਥਾ ਦੁੱਖ ਦੱਸਾਂ, ਪੰਜਾਂ ਦੀ ਕਬਰ ਤੇ ਚਿਰਾਗ ਕੋਈ ਨਹੀਂ। ਤੇ ਜਿਹੜਾ ਹੇ ਸ਼ੀਆ ਤੇ ਅੱਜ ਇੱਥੇ ਮਜਲਿਸ ਚ ਜਾਇਆ ਬੈਠੇ ਤੇ ਆਸੂ ਨਿਸਤਰਿਆ, ਉਹ ਪੰਜਵਾਂ ਦੁੱਖ ਸੁਣ ਲੈ। ਇਹਨਾਂ ਪੰਜਾਂ ਆਪਣੇ ਘਰ ਨੂੰ ਅੱਗ ਲੱਗਦੀ ਡਿੱਠੀ ਹੈ। ਸਾਰੇ ਸੀਨੇ ਤੇ ਹੱਥ ਰੱਖੋ, ਇਹਨਾਂ ਪੰਜਾਂ ਨੇ ਆਪਣੇ ਘਰ ਨੂੰ ਅੱਗ ਲੱਗਦੀ ਡਿੱਠੀ। ਰਸੂਲੇ ਪਾਕ ਦੀ ਸ਼ਹਾਦਤ 28 ਸਫ਼ਰ ਹੈ। ਕਿਹੜੀ ਤਰੀਕ ਹੈ ਸਾਰੇ ਦਾ ਉੱਚਾ ਆਖੋ, 28 ਸਫ਼ਰ। ਅਤੇ ਇਹ ਸਾਡੀ ਮਿਨਹਾਜੁਲ ਹੁਸੈਨ ਦੀ ਡੈਰੀ ਹੈ ਨਾ, ਅਗਰ ਜਿਸ ਕੋਲ ਹੋਵੇ ਉਹ ਦਮਨ ਕੇ 7 ਰਬੀਉਲ ਅਵਲ ਦਾ ਸਫ਼ਾ ਪੜ੍ਹਿਆ ਹੈ। 7 ਰਬੀਉਲ ਅਵਲ, 28 ਸਫ਼ਰ ਤੋਂ ਬਾਅਦ 7 ਰਬੀਉਲ ਅਵਲ ਕਿਤਨੇ ਦਿਨਾਂ ਬਾਅਦ ਆਉਂਦੀ ਹੈ? ਸਿਰਫ 9 ਦਿਨ ਬਾਅਦ। ਸਿਰਫ ਕਿਤਨੇ ਆਖੋ ਜ਼ਰਾ, ਕਿਤਨੇ ਦਿਨ? ਲਿਓ ਮੇਰੇ ਸਰ ਤੇ ਕੁਰਾਨ ਰੱਖ ਲਓ, ਰਸੂਲੇ ਪਾਕ ਦੀ ਸ਼ਹਾਦਤ ਤੋਂ 9ਵੇਂ ਦਿਹਾੜੇ ਬੀਬੀ ਦੇ ਦਰਵਾਜ਼ੇ ਤੇ ਅੱਗ ਲੱਗ ਗਈ ਹੈ। ਸੋਹਣਾ ਰੋ ਪਿਓ, ਬੀਬੀ ਦੇ ਦਰਵਾਜ਼ੇ ਤੇ ਅੱਗ। ਅੱਛਾ ਥੋੜ੍ਹੇ ਜਿਹਾ ਤਸੱਵਰ ਕਰੋ, ਤੁਸਾਂ ਧੀਆਂ ਪੁੱਤਰਾਂ ਲਿਓ, ਉਸ ਵੇਲੇ ਇਮਾਮ ਹਸਨ ਦੀ ਉਮਰ ਆਈ 7 ਸਾਲ, ਇਮਾਮ ਹੁਸੈਨ ਦੀ ਉਮਰ ਆਈ 6 ਸਾਲ, ਬੀਬੀ ਸੈਨ ਜ਼ੈਨਬ ਦੀ ਉਮਰ ਆਈ 5 ਸਾਲ ਅਤੇ ਜਨਾਬ ਕੁਲਸੂਮ ਦੀ ਉਮਰ ਆਈ 4 ਸਾਲ। ਥੋੜ੍ਹਾ ਜਿਹਾ ਤਸੱਵਰ ਕਰੋ, ਮਾਂ ਦਰਵਾਜ਼ੇ ਤੇ ਖਲੋਤੀ ਹੋਵੇ, ਦਰਵਾਜ਼ੇ ਨੂੰ ਅੱਗ ਲੱਗੀ ਹੋਵੇ ਤੇ ਨਿੱਕੇ ਨਿੱਕੇ 4 ਬੱਚਿਆਂ ਦੀ ਹਾਲਤ ਕਿਹੜੀ ਹੁੰਦੀ ਹੈ? ਉਹਦੇ ਇਮਾਮ ਹਸਨ ਖੜੇ ਨੇ, ਉਹਦੇ ਇਮਾਮ ਹੁਸੈਨ ਖੜੇ, ਉਹਦੇ ਬੀਬੀ ਸੈਨ ਜ਼ੈਨਬ ਖੜੀ ਹੈ, ਉਹਦੇ ਕੁਲਸੂਮ ਖੜੀ ਹੈ। 4 ਬੱਚੇ ਡਰੇ ਹੋਏ ਸਹਿਮੇ ਹੋਏ ਤੇ ਦਰਵਾਜ਼ੇ ਨੂੰ ਅੱਗ ਲੱਗੀ ਹੋਈ ਹੈ, ਮਾਂ ਪਿੱਛੋਂ ਰੋਂਦੀ ਖਲੋਤੀ ਹੈ। ਹੁਣ ਮੈਂ ਇਸ਼ਾਰਾ ਕਰ ਦੇਣਾ, ਸਿਰਫ ਅੱਗ ਨਹੀਂ ਲੱਗੀ, ਨਾਲ ਦਰਵਾਜ਼ੇ ਨੂੰ ਧੱਕਾ ਵੀ ਲੱਗਾ। ਇਮਾਮ ਹਸਨ ਨੇ ਵੀ ਆਪਣੇ ਬੂਹੇ ਤੇ ਅੱਗ ਵੇਖ ਲਈ ਜੀ। ਤੇ ਜਨਾਬ ਜ਼ੈਨੁਲ ਆਬਦੀਨ ਤੇ ਜਨਾਬ ਮੁਹੰਮਦ ਬਾਕਿਰ ਨੇ ਸ਼ਾਮੇ ਗਰੀਬਾਂ ਕਰਬਲਾ ਅੱਗ ਲੱਗਦੀ ਡਿੱਠੀ। ਵੇਖੀ ਬਈ ਨਾ ਕਰਬਲਾ ਅੱਗ ਲੱਗਦੀ ਵੇਖੀ? ਸਿਰਫ ਅੱਗ ਲੱਗਦੀ ਨਹੀਂ ਵੇਖੀ, ਚਾਦਰਾਂ ਲੁੱਟੀਂਦੀਆਂ ਵੇਖੀਆਂ, ਫੁੱਫੀਆਂ ਉਜੜਦੀਆਂ ਵੇਖੀਆਂ, ਫਿਰ ਖੇਮੇ ਸੜਦੇ ਡਿੱਠੇ, ਫਿਰ ਔਖਾ ਜਨਾਬ ਸਜਾਦ ਨੂੰ ਫੁੱਫੀ ਕੰਡ ਤੇ ਚਾਹ ਕੇ ਅੱਗ ਵਿੱਚੋਂ ਲੈ ਆਈ। ਤੇ ਹੁਣ ਤੁਹਾਡੇ ਚਿਹਰੇ ਵੇਖ ਕੇ ਅਗਲੀ ਗੱਲ ਕਰੇ ਸਨ, 6ਵੇਂ ਇਮਾਮ ਮੌਲਾ ਦੀ ਸਾਰੀ ਔਲਾਦ ਅੱਧੀ ਰਾਤੀ ਘਰ ਸੁੱਤੀ ਪਈ ਆਈ, ਜੋ ਆਸੇ ਪਾਸੇ ਘਰ ਨੂੰ ਅੱਗ ਲੱਗ ਪਈ। ਤੇ 6ਵੇਂ ਇਮਾਮ ਤੜਪ ਤੜਪ ਕੇ ਧੀਆਂ ਤੇ ਪੁੱਤਰਾਂ ਨੂੰ ਅੱਗ ਚੋਂ ਬਾਹਰ ਕੱਢ ਕੇ ਲਿਆਉਂਦੇ ਪੈਣ, ਤੇ ਮੌਲਾ ਦੀ ਇੱਕ ਧੀ ਆਖਿਆ, ਹੈ ਬਾਬਾ ਇਹਨਾਂ ਸਾਡੇ ਘਰ ਨੂੰ ਅੱਗ ਲਾ ਛੋੜੀ। ਸਿਰ ਚੁੰਮ ਕੇ ਦਿਨ ਪੁੱਤਰਾ, ਇਹ ਪਹਿਲੀ ਅੱਗ ਨਹੀਂ, ਇਹ 3 ਅੱਗ ਲੱਗੀ ਹੈ। ਪਹਿਲੀ ਅੱਗ ਥਾਈ ਮਦੀਨੇ ਲੱਗੀ ਆਈ, 2 ਕਰਬਲਾ ਲੱਗੀ ਆਈ, 3 ਅੱਜ ਸਾਡੇ ਘਰ ਨੂੰ ਲੱਗੀ ਹੈ। ਤੇ ਮੌਲਾ ਇੱਕ ਜੁਮਲਾ ਹੋਰ ਵੀ ਆਖਿਆ, ਮੈਂ ਵੀ ਤੁਹਾਨੂੰ ਆਖ ਦੇਣਾ, ਫਰਮੈਂਦੇ ਨੇ ਮੈਂ ਤੁਹਾਨੂੰ ਅੱਗ ਚੋਂ ਚਾਹਵਣ ਵਾਲਾ ਇੱਥੇ ਮੌਜੂਦ ਹਾਂ, ਕਰਬਲਾ ਚਾਹਵਣ ਵਾਲਾ ਵੀ ਕੋਈ ਨਹੀਂ। ਉਦੋਂ ਨਹੀਂ ਵੇਖਣਾ ਜੀ ਮੇਰੇ ਨਿਕਾਲ, ਅਗਰ ਆਂਸੂ ਆ ਗਿਆ ਤਾਂ ਥੋੜ੍ਹਾ ਜਿਹਾ ਆਂਸੂ ਦੋ। ਬੀਬੀ ਦੇ
ਚਾਰ ਪੰਜ ਦੁੱਖ ਮੈਂ ਪੜ੍ਹ ਦੇਣਾ। ਪਹਿਲਾ ਦੁੱਖ ਤੇ ਜ਼ਿਹਨ ਵਿੱਚ ਰੱਖੋ ਵੀ ਬਾਬੇ ਤੋਂ ਬਾਅਦ 75 ਜਾਂ 95 ਦਿਨ ਜ਼ਿੰਦਾ ਰਹੀਏ ਤੇ ਇੱਕ ਵੀ ਸੁੱਖ ਦਾ ਸਾਹ ਨਿਸ ਆਇਆ। ਇਹ ਇਤਨਾ ਹੀ ਪੜ੍ਹਨਾ, ਇੱਕ ਵੀ ਸੁੱਖ ਦਾ ਸਾਹ ਨਹੀਂ ਆਇਆ। ਦੂਸਰਾ ਦੁੱਖ ਦੱਸਾਂ ਜੀ, ਕਿਤਾਬ ਬਿਹਾਰ ਅਨਵਾਰ ਵਿੱਚ ਮੈਂ ਖੁਦ ਰਿਵਾਇਤ ਪੜ੍ਹੀ। ਬੈਠੇ ਹੋ, ਖੜ੍ਹੇ ਹੋ, ਖਾਸ ਕਰ ਜਿਹੜੇ ਸੈਯਦ ਬੈਠੇ ਹੋ, ਤੁਹਾਨੂੰ ਆਪਣੇ ਖੂਨ ਦੀ ਕਸਮ ਇਹ ਜੁਮਲਾ ਜ਼ਾਇਆ ਨਾ ਕਰੇ। ਸਾਹਿਬ ਬਿਹਾਰ ਲਿਖਦੇ ਨੇ ਕਿ ਕਫਨ ਹੋ ਅਲੀ ਯੁਬਨ ਅਬੀ ਤੋਲਿਬ ਬੇ ਸਬਾ ਤੇ ਅਸਵਾਬ। ਅਲੀ ਅਲੈਹ ਸਲਾਮ ਨੇ ਬੀਬੀ ਪਾਕ ਨੂੰ 7 ਚਾਦਰਾਂ 'ਚ ਕਫਨ ਦਿੱਤਾ। ਜਿਹੜਾ 7 ਚਾਦਰਾਂ ਦੀ ਵਜ੍ਹਾ ਸਮਝ ਗਿਆ ਉਹਦੀ ਹਾਇ ਨਿਕਲ ਗਈ, ਜਿਹੜਾ ਨਹੀਂ ਸਮਝਿਆ ਮੈਂ ਸਮਝਾ ਦੇਣਾ ਵੀ 7 ਚਾਦਰਾਂ ਦੀ ਲੋੜ ਕਿਉਂ ਪਈ ਆਈ। ਪਾਸੇ ਦੇ ਜ਼ਖਮ ਦਾ ਖੂਨ ਰੁਕਦਾ ਹੀ ਨਹੀਂ। ਇੱਕ ਚਾਦਰ ਦੇ ਲੈਂਦੇ ਹਨ ਪੁਸ ਵੈਂਦੀ ਆਈ, ਦੂਈ ਚਾਦਰ ਦੇ ਲੈਂਦੇ ਹਨ ਪੁਸ ਵੈਂਦੀ ਆਈ, ਸਾਰੇ ਮਾਤਮ ਕਰੋ ਤਰੀ ਚਾਦਰ ਦੇ ਲੈਂਦੇ ਹਨ ਪੁਸ ਵੈਂਦੀ ਆਈ। 7 ਚਾਦਰਾਂ ਦੇ ਕੇ ਮੌਲਾ ਦਿਨ ਲੈ ਨਬੀ ਦੀ ਧੀ ਅੱਲਾ ਦੇ ਹਵਾਲੇ, ਮੇਰਾ ਇਹੋ ਕੁਝ ਵਸ ਲੱਗਦਾ ਹੀ, ਮੈਂ ਹੋਰ ਕੁਝ ਨਾ ਕਰ ਸਕਦਾ। ਬਾਬੇ ਕੋਲ ਵੱਜ ਕੇ ਮੇਰੀ ਸ਼ਿਕਾਇਤ ਨਾ ਕਰ। ਇਹ ਹੋ ਗਿਆ ਕਫਨ। ਕਫਨ ਇਹਦੇ ਬਾਅਦ ਦੱਸਣਾ ਜਨਾਜ਼ਾ। ਨਕਵੀ ਸਾਹਿਬ ਨੇ ਤੁਹਾਨੂੰ ਦੱਸੇ ਨੇ 4 ਬੰਦੇ, ਮੈਂ ਜਿਹੜੀ ਰਿਵਾਇਤ ਪੜ੍ਹੀ ਹੈ ਉਸ 'ਚ ਨਾ 7 ਬੰਦੇ ਬੀਬੀ ਦੇ ਜਨਾਜ਼ੇ, ਮੈਂ ਤੋਂ ਨਾ ਗਿਣ ਦੇਣਾ, ਲਿਖ ਲਓ। ਹਜ਼ਰਤ ਅਬੂ ਜ਼ਰ ਬੀਬੀ ਦੇ ਜਨਾਜ਼ੇ 'ਚ ਇੱਥੇ ਵਹਿੰਦੇ ਪਏ ਹੋ ਨਾ ਸੜਕ 'ਤੇ, ਅਤੇ ਕੋਈ ਜਨਾਜ਼ਾ ਗੁਜ਼ਰੇ ਤਾਂ ਜਿਹਦੇ ਪਿੱਛੋਂ ਢੇਰ ਬੰਦੇ ਹੋਵੇ, ਹਰ ਕੋਈ ਸਮਝ ਪੈਂਦਾ ਕਿਸੇ ਅਮੀਰ ਦਾ ਜਨਾਜ਼ਾ, ਤੇ ਜਿਸ ਜਨਾਜ਼ੇ ਦੇ ਪਿੱਛੇ ਥੋੜ੍ਹੇ ਜਿਹੇ ਬੰਦੇ ਹੋਣ, ਥੋੜ੍ਹੇ ਜਿਹੇ ਬੰਦੇ ਹੋਣ ਹਰ ਕੋਈ ਆਦਾ ਵੀ ਕਿਸੇ ਗਰੀਬ ਦਾ ਜਨਾਜ਼ਾ, ਬੰਦੇ ਢੇਰ ਹੋਵੇਨ ਤਾਂ ਹਰ ਕੋਈ ਕੀ ਆਦਾ ਉੱਚਾ ਕੁਦਰ ਅਮੀਰ ਦਾ ਜਨਾਜ਼ਾ, ਬੰਦੇ ਥੋੜ੍ਹੇ ਹੋਵੇਨ ਤਾਂ ਹਰ ਕੋਈ ਕੀ ਆਦਾ। ਮੈਂ ਕਸਮ ਚਾ ਕੇ ਆਦਾ ਜਿਹੜੀ ਰਿਵਾਇਤ ਮੈਂ ਪੜ੍ਹੀਏ ਬੀਬੀ ਪਾਕ ਦੇ ਜਨਾਜ਼ੇ 'ਚ ਸਿਰਫ 7 ਬੰਦੇ ਹਨ, ਗਿਣ ਦੇਵਾਂ ਮੈਂ ਤੋਂ ਨਾ ਦੱਸੇ ਨਾ। ਹਜ਼ਰਤ ਅਬੂ ਜ਼ਰ, ਹਜ਼ਰਤ ਸਲਮਾਨ ਫਾਰਸੀ, ਹਜ਼ਰਤ ਅਮਾਰ ਯਾਸਿਰ, ਹਜ਼ਰਤ ਮਿਕਦਾਦ, ਹੁਜ਼ੈਫਾ ਯਮਾਨੀ ਅਤੇ ਇਬਨ ਮਸੂਦ ਅਤੇ 7ਵੇਂ ਮੌਲਾ ਅਲੀ। ਅਗਲਾ ਜੁਮਲਾ ਦੁਖੀ ਮੈਂ ਆਦਾ, ਇਹਨਾਂ 7 ਜਨਾਜ਼ੇ ਨਾ ਲਾਣ ਅਤੇ ਨਾਲ ਨਿੱਕੇ ਨਿੱਕੇ 2 ਬੱਚੇ ਸੱਜੇ ਖੱਬੇ ਆਦਿਆਂ ਦੇ ਨਾ ਆਏ। ਇੱਕ 7 ਸਾਲ ਦਾ, ਇੱਕ 6 ਸਾਲ ਦਾ, ਮਾਂ ਦੇ ਜਨਾਜ਼ੇ ਨਾਲ ਵਧੇ ਰੋਂਦੇ ਹਨ, ਹਾਏ ਅੰਮਾ ਹਾਏ ਅੰਮਾ, ਅਤੇ 2 ਛੋਟੀਆਂ ਛੋਟੀਆਂ ਧੀਆਂ ਘਰ ਬਹਿ ਕੇ ਇੱਕ ਦੇ ਗੱਲ ਲੱਗੀਆਂ ਬੈਠੀਆਂ ਹਨ, ਇੱਕ 5 ਸਾਲਾਂ ਦੀ, ਇੱਕ 4 ਸਾਲਾਂ ਦੀ, ਆਦੀਆਂ ਅੰਮਾ ਸਨ ਕਹਿੰਦੇ ਆਸਰੇ ਛੋੜ ਕੇ ਟੁਰ ਪਈ। ਸੋਹਣਾ ਬੈਠੇ ਰੋਂਦੇ ਹੋ ਸੋਹਣਾ। ਲੈ ਜੀ ਤੁਹਾਨੂੰ ਕਫਾ ਨਹੀਂ ਦੱਸ ਲੇ, ਤੁਹਾਨੂੰ ਜਨਾਜ਼ਾ ਵੀ ਦੱਸ ਲੈ। ਜਿਹੜੀ ਅੱਖ 'ਚ ਹਾਲਿਆ ਸੁ ਨਹੀਂ ਆਇਆ ਉਹ ਇਸ ਜੁਮਲੇ 'ਤੇ ਗੌਰ ਕਰੇ, ਸਾਡਾ ਇੱਕ ਬੰਦਾ ਮਰ ਜਾਏ ਉਹਦੀਆਂ ਕਿਤਨੀਆਂ ਕਬਰਾਂ ਬਣਦੇ ਆ। ਇੱਕ ਸਾਰੇ ਆਖੋ, ਇੱਕ ਲੈ ਮੇਰੇ ਸਰ 'ਤੇ ਕੁਰਾਨ ਰੱਖੋ। ਮੌਲਾ ਅਲੀ ਅਲੈਹਿ ਸਲਾਮ ਨੇ ਜਨਾਬੇ ਸੈਯਦਾ ਦੀਆਂ 40 ਕਬਰਾਂ ਬਣਾਈਆਂ, ਕਿਸੇ ਨੂੰ ਪਤਾ ਹੀ ਨਾ ਲੱਗੇ ਰਸੂਲ ਦੀ ਧੀ ਕਿਹੜੀ ਕਬਰ 'ਚ ਦਫਨ ਹੈ। ਅੱਲਾ ਜਾਣੇ ਮੌਲਾ ਅਲੀ ਨੂੰ ਕਿਹੜਾ ਖਤਰਾ ਹੀ, ਸਾਰੀ ਰਾਤ ਕਬਰਾਂ ਹੀ ਬਣਾਉਂਦੇ ਰਹੇ, ਸਾਰੀ ਰਾਤ ਕਬਰਾਂ ਹੀ ਬਣਾਉਂਦੇ ਰਹੇ, ਸਾਰੀ ਰਾਤ
ਕਮਰਾ ਹੀ ਬਣਾਉਂਦੇ ਰਹੇ, ਕਿਸੇ ਨੂੰ ਪਤਾ ਹੀ ਨਾ ਲੱਗੇ ਰਸੂਲ ਦੀ ਥੀ ਕਿਹੜੀ ਕਮਰਾ। ਲਓ ਜੀ ਤੁਹਾਡੀ ਸੋਹਣੀ ਇਬਾਦਤ ਹੋ ਗਈ ਤੇ ਇੱਕ ਦੁੱਖ ਸਹਿਣ ਨੂੰ ਖਾ ਗਏ। ਕਾਲਾ ਸਾਧਵੀ ਬੇਟਾ, ਇੱਕ ਦੁੱਖ ਸਹਿਣ ਨੂੰ ਖਾ ਗਏ, ਖਾ ਗਏ, ਸਿਰ ਸਹਿਣ ਨੂੰ ਨਹੀਂ, ਸਹਿਣ ਦੀ ਸਾਰੀ ਔਲਾਦ ਨੂੰ ਖਾ ਗਏ, ਆਏ ਸਾਰੇ ਮੁਮਿਨੀਨ ਨੂੰ ਖਾ ਗਏ, ਉਸੇ ਦੁੱਖ ਪਿੱਛੇ ਤੇ ਸਾਰੇ ਇਕੱਠੇ ਹੋਏ ਬੈਠੇ। ਕਿਹੜਾ ਬਾਬੇ ਤੋਂ ਬਾਅਦ ਦਰਬਾਰ ਗਈਏ, ਮੈਂ ਚੋਬੇ ਡਰਾ ਸਾਂ, ਤੁਹਾਡੇ ਚਿਹਰੇ ਪੜਦਾ ਰਹਾ ਸਾਂ, ਬਾਬੇ ਤੋਂ ਬਾਅਦ ਦਰਬਾਰ ਗਈਏ, ਸਿਰ ਦੇ ਵਾਲ ਕਾਲੇ ਆਸ, ਵਾਪਸ ਆਈਏ ਸਿਰ ਦੇ ਵਾਲ ਚਿੱਟੇ ਆਸ, ਗਈ ਆਈ ਤਾਂ 18 ਸਾਲਾਂ ਦੀ ਆਈ, ਵਾਪਸ ਆਈਏ ਤੇ ਇੰਜ ਮਲਮ ਹੁੰਦਾ 70 ਸਾਲਾਂ ਦੀ ਬੁੱਢੜੀ ਹੈ। ਹੁਣ ਮੈਥੋਂ ਪੁੱਛੋ ਬੀਬੀ ਨੂੰ ਦਰਬਾਰ ਦਾ ਦੁੱਖ ਕਿਹੜਾ ਖਾ ਗਿਆ, ਭਰੇ ਦਰਬਾਰ 'ਚ ਇੰਜ ਬਾਬੇ ਦੀ ਤਹਰੀਰ ਪੇਸ਼ ਕੀਤੀ ਸੀ, ਤਹਰੀਰ ਇੰਜ ਕਰਕੇ ਕੁਰਸੀਆਂ ਤੋਂ ਮੁੰਤਕਿਲ ਹੋਣੀ ਸ਼ੁਰੂ ਹੋਈਏ, ਉਸ ਕੋਲ ਉਸ ਕੋਲ ਗਈਏ, ਉਸ ਕੋਲ ਉਸ ਕੋਲ ਗਈਏ, ਇੰਝ ਕਰਕੇ ਸਹਿਣ ਵੇਧੀ ਰਹੀਏ, ਉਸ ਕੋਲ ਉਸ ਕੋਲ ਗਈਏ, ਉਸ ਕੋਲ ਉਸ ਕੋਲ ਗਈਏ, ਉਸ ਕੋਲ ਉਸ ਕੋਲ ਗਈਏ, ਆਏ ਨਾ ਕਰਿਆ ਬਿਸ਼ਕ ਠੰਡਾ ਜਾ ਜਬਰ ਹੈ, ਫਿਰ ਕਿਹੋ ਜਿਹਾ ਕੋਲ ਗਈਏ ਜਿਸ ਤਹਰੀਰ ਨੂੰ ਇੰਝ ਕਰ ਸਕ। ਉਹ ਟੁਕੜੇ ਚੁਣਦੀ ਚੁਣਦੀ ਸਿਰ ਦੇ ਵਾਲ ਚਿੱਟੇ ਹੋ ਗਏ। ਇੱਕ ਇਸ਼ਾਰਾ ਹੋਰ ਵੀ ਕਰ ਦੇਣਾ ਇਤਨੇ ਬੜੇ ਮਜਮੇ 'ਚ ਕਿ ਬੀਬੀ ਨਾਲ ਉੱਥੇ ਦਰਬਾਰ 'ਚ ਕੀ ਸਲੂਕ ਹੋਇਆ, ਕਰਸਾਂ ਸਿਰਫ ਇਸ਼ਾਰਾ, ਹਿੰਮਤ ਵਾਲੇ ਬੰਦੇ ਪੜ ਵੈਂਦੇ, ਮੈਥੋਂ ਨਹੀਂ ਪੜੀਂਦਾ, ਮੈਂ ਇਸ਼ਾਰਾ ਕਰ ਦੇਣਾ ਵੀ ਜਿਤਨੇ ਦਿਹਾੜੇ ਦਰਬਾਰ ਤੋਂ ਵਾਪਸ ਆ ਕੇ ਜੀਂਦੀ ਰਹੀਏ, ਸੱਜਾ ਰੁਖ ਸਾਰਾ ਮੌਲਾ ਲਈ ਤੂੰ ਵੀ ਛੁਪਾਈ ਰੱਖਿਆ, ਪੁੱਤਰਾਂ ਤੋਂ ਹੀ ਛੁਪਾਈ ਰੱਖਿਆ, ਅਤੇ ਧੀਆਂ ਤੋਂ ਹੀ ਛੁਪਾਈ ਰੱਖਿਆ। ਯਾ ਸੈਯਦਾ, ਸਾਰੇ ਆਖੋ ਯਾ ਸੈਯਦਾ, ਉੱਚਾ ਆਖੋ ਯਾ ਸੈਯਦਾ, ਹਾਏ ਪਾਕ ਸੈਣ, ਹਾਏ ਪਾਕ ਸੈਣ, ਯਾ ਸੈਯਦਾ, ਯਾ ਸੈਯਦਾ, ਹੋਰ ਉੱਚਾ ਕੋ ਯਾ ਸੈਯਦਾ। ਗਈ ਆਈ ਤੇ ਸਿਰ ਦੇ ਵਾਲ ਕਾਲੇ, ਵਾਪਸ ਆਈ ਤੇ ਚਿੱਟੇ। ਬੀਬੀ ਫਿਜ਼ਾ ਡਿੱਠਾ, ਬੀਬੀ ਫਿਜ਼ਾ ਡਿੱਠਾ, ਇੰਝ ਕਰਕੇ ਵੇਖਿਆ ਤਾਂ ਨਾ ਸਿਰ ਦੇ ਵਾਲ ਚਿੱਟੇ। ਬੀਬੀ ਫਿਜ਼ਾ ਤੜਪ ਕੇ ਪਹਿਰਾਂ ਤੇ ਡਾਏ ਪਈ, ਉਹ ਬਿੰਤ ਪਈ ਅੰਬਰ, ਓਏ ਫਿਜ਼ਾ ਮਰ ਵੰਦੀ, ਓਏ ਅੱਲਾ ਦੇ ਨਾਂ ਤੇ ਦੱਸ ਕਿਹੜੀ ਲੁੱਟ ਪੈ ਗਈ ਹੈ, ਉਹ ਹੁਣੇ ਬੀਬੀ ਤੂੰ ਦਰਬਾਰ ਗਈਆਂ ਮੇਰੇ, ਹੁਣੇ ਬੀਬੀ ਦਰਬਾਰ ਗਈਆਂ, ਤੇਰੇ ਸਿਰ ਦੇ ਵਾਲ ਕਾਲੇ ਹਨ, ਅੱਲਾ ਦੇ ਨਾਂ ਤੇ ਦੱਸ ਕਿਹੜੀ ਲੁੱਟ ਪੈ ਗਈ ਹੈ, ਮੈਂ ਆਏ ਗਈਆਂ ਹੂੰ ਤਾਂ 18 ਸਾਲਾਂ ਦੀਆਂ ਹੂੰ, ਆਏ ਵੱਲੀਆਂ ਤੇ ਇੰਝ ਮਨੂੰ ਹੁੰਦਾ ਜਿਵੇਂ 70 ਸਾਲਾਂ ਦੀ ਬੁੱਢੜੀ ਹੈ, ਕਿਹੜੀ ਲੁੱਟ ਪੈ ਗਈ। ਜਿਹੜੀ ਬੀਬੀ ਤੁਹਾਡੀ ਵੱਡੀ ਸਹਿਣ ਵਜ੍ਹਾ ਦੱਸੀ ਹੈ ਉਹ ਮੈਂ ਤੁਹਾਨੂੰ ਦੱਸਣੀ, ਦਿਲ ਕਰੇ ਹਾਏ ਕਰਿਆ, ਦਿਲ ਕਰੇ ਮਾਤਮ ਕਰਿਆ, ਅਤੇ ਜੇ ਰੋਣ ਆਵੇ ਤਾਂ ਇੰਨੀਆਂ ਰੋਣਾ ਜਿਵੇਂ ਜਨਾਜ਼ਾ ਪਿਆ ਉੱਠਦਾ ਹੋਵੇ। ਸਮਝ ਸਾਰੇ ਗਏ ਹੋ ਵੀ ਜਿਹੜੇ ਅੰਦਰ ਬਾਹਰ ਬੈਠੇ ਹੋ, ਸਾਰੇ ਸਮਝ ਗਏ ਹੋ, ਪੁੱਤਰਾ ਕਿ ਬੀਬੀ ਫਿਜ਼ਾ ਕੀ ਪੁੱਛਿਆ, ਬਸ ਸਿਰ ਦੇ ਵਾਲ ਚਿੱਟੇ, ਸਾਰੇ ਆਖਸੋ ਤਾਂ ਆਖਸਾਂ ਸਿਰ ਦੇ ਵਾਲ ਚਿੱਟੇ ਕਿਉਂ ਹੋ ਗਏ, ਬੜੀ ਤੜਪੀ ਤੁਹਾਡੀ ਸਹਿਣ, ਰੋਕਿਆ ਦੀਏ ਰੰਗ ਬਦਲ ਗਏ ਦਰਬਾਰਾਂ ਦੇ, ਚਾਹੇ ਸਰ ਤੇ ਮਾਤਮ ਕਰੋ ਚਾਹੇ ਸੀਨੇ ਤੇ, ਕਿਹਾ ਦੀਏ ਜਰਾ ਦੁਹਰਾਓ,
ਦੇ ਰੰਗ ਬਦਲ ਗਏ ਦਰਬਾਰਾਂ ਦੇ ਹਾਲਤ ਥਏ ਤਬਦੀਲ ਜਿਹੜਾ ਰੰਗ ਦਰਬਾਰ ਦਾਵੇ ਖਾਈਆਂ ਮਨ ਪਾਏ ਗਈ ਹੋ ਰਦਲੀਲੇ ਨਹੀਂ ਬਚਦੀ ਚਾਦਰ ਮੇਰੀ ਜ਼ੈਨਬ ਦੀ ਯਾ ਹੁਸੈਨ ਆਦੀ ਨਹੀਂ ਬਚਦੀ ਚਾਦਰ ਮੇਰੀ ਜ਼ੈਨਬ ਨਾ ਪੁੱਛ ਫਿਜ਼ਾ ਤਫਸੀਲ ਜਿਹੜੀ ਤੁਰ ਨਹੀਂ ਸਕਦੀ ਵਿੱਚ ਵਿਹੜੇ ਦੇ ਕਿਵੇਂ ਤੁਲਸੀਆ ਨਾ ਨਾ ਸਦਕੇ ਜਾਵਾਂ ਦੁੱਖਾਂ ਦੀਆਂ ਪੈਕਰਦੀਆਂ ਇਦੋਂ ਆ ਗਈ ਹੈ ਮੇਰੀ ਸੈਣ ਮੁਸਾਫਰ ਸ਼ਾਮ ਛਬੀ ਅਜ਼ਲ ਜਨਾ ਤਿਆਰ ਰੱਖਿਆ ਮੈਂ ਇਸੇ ਜੁਮਲੇ 'ਤੇ ਇਸ਼ਾਰਾ ਕਰਨਾ ਹੈ ਸਦਕੇ ਜਾਵਾਂ ਇਹ ਪਈਆਂ ਰੋਂਦੀਆਂ ਇਦੋਂ ਆਈ ਹੈ ਜਨਾਬ ਜ਼ੈਨਬ ਉਮਰ ਸਿਰਫ 5 ਸਾਲ ਮਾਂ ਦੀ ਹਾਲਤ ਵੇਖੀ ਉਹ ਸਦਕੇ ਜਾਵਾਂ ਧੀਆਂ ਅਤੇ ਮਾਵਾਂ ਦਾ ਵੱਖਰਾ ਹੀ ਪਿਆਰ ਹੁੰਦਾ ਹੈ ਭਾਵੇਂ ਛੋਟੀ ਆਈ ਹਾਈ ਤਾਂ ਧੀ ਫੇਰਾ ਨਾ ਭਾਵੇਂ ਛੋਟੀ ਆਈ ਹਾਈ ਤਾਂ ਧੀ ਮਾਂ ਦੀ ਹਾਲਤ ਵੇਖੀ ਚਿੱਟੇ ਵਾਲ ਵੇਖੇ ਤੂੰ ਤਾਂ ਹਾਏ ਕੀਤੀ ਮਾਂ ਦਾ ਦਾਮਨ ਨੱਪ ਕੇ ਜੇ ਮਾਂ ਹਾਲਤ ਕਿਉਂ ਬਦਲ ਗਈ ਸੈਣ ਇਹੋ ਜਿਹਾ ਜਵਾਬ ਦਿੱਤਾ ਇਹ ਕੌਮ ਕਬਰ ਤਾਈ ਮਾਤਮ ਕਰਦੀ ਰਸ ਧੀ ਦਾ ਸਰ ਚੁਮਕਿਆ ਦੀਏ ਸ਼ਬੀਰ ਕੁਹੀ ਦਾ ਮੈਂ ਵੇਖਾਈਆ ਲਿਓ ਸ਼ਬੀਰ ਲਿਓ ਲਿਓ ਆਦੀਏ ਸ਼ਬੀਰ ਕੁਹੀ ਦਾ ਮੈਂ ਜਿਹੜਾ ਰੰਗ ਦਰਬਾਰ ਦਾ ਵੇਖਿਆ ਹੈ ਤੇਰੀ ਚਾਦਰ ਬੱਜਾ ਨਾ ਮੋਹਾਲ ਬੜੀ ਰੁਣੀ ਏ ਸਰ ਚੁਮਕਿਆ ਧੀਏ ਤੈਂ ਰੁਲਣਾ ਏ ਸੌੜੀਆਂ ਤੈਂ ਰੁਲਣਾ ਏ ਸੌੜੀਆਂ ਤੈਂ ਰੁਲਣਾ ਏ ਸੌੜੀਆਂ ਸ਼ਬੀਰ ਕੁਹੀ ਦਾ ਮੈਂ ਵੇਖਾਈ ਅਤੇ ਹੁਣ ਦਰਬਾਰ ਜਲ ਜਿਹੜਾ ਰੰਗ ਦਰਬਾਰ ਦਾ ਵੇਖਿਆ ਹੈ ਤੇਰੀ ਚਾਦਰ ਬੱਜਾ ਨਮ ਹਾਲ ਅਧੀਏ ਤੈਂ ਰੁਲਣਾ ਸੋਣੀਆ